एज एन एक्टर यार घर बैठे ही नहीं जाता, लगता कुछ नवा रोज क्रिएट करिए, सैट से जाइए, लाइट जगती हो सामने है ना, तो कैमरा लगा हो, डायरेक्टर माइक तो बोल रहा हो, है ना, एक्शन काट, राइटर बैठा सीन लिख रहे हैं, मंडली कलाकार की बैठी है, चीज़ा क्रिएट हो रही हैं, वो चीज़ में बहुत मिस कर रहे हैं। घरों 15 मिनट च सिनेमे पहुंचे, 2 घंटे की मूवी देखी, अद्धा पौना घंटा खा पी के 3 घंटे च घर मुड़ के आ गए। सो एक समॉल पिकनिक काइंड ऑफ थिंग है, इहदा क्रेज हमेशा फैमिलीज़ विच रहेगा। नवी व्याही जोड़ी ने भी सब तो पहला मतलब मत्था टेकन तो बाद फिर फिल्म देखने जाना होंगे, है ना। सो ये चीज़ा साडे कल्चर का हिस्सा बन चुकी ने, सिनेमा अपनी थान पर रहेगा। एक गल हमेशा याद रखनी चाहिए कि सदा ना बागी बुलबुल बोले, सदा ना मौज बहारा। बाग च बहार हमेशा नहीं रहने, और इतने बुलबुलों ने नहीं बोलना, कोयला ही नहीं कुकन गियाँ, इतने कदे वीरानगी भी आ सकती है, इस चीज़ को ध्यान च रखना चाहिए। एक उम्र होंगी जो जाके असं बराबर जी हो जाने सारे, उदो कई बार इस गलों पै जाने से जी कमीज बड़े ने प्रेस की होंगी, मैं पा के जो निकल जाता सी ना, तो फिर जो घर च कजिया पैंता हों, प्रेस मैं की पा के चला गया, तो फिर जो उदो कह टैलीफोन होंगे मगर फोन करना बेटे वापस आ जा। मैं जो कोई स्क्रिप्ट लिखता हूँ अपनी माँ को सुनाता हूँ, मेरी मम्मी ना पढ़े लिखे नहीं, पर वो गुड़े हुए लोग होंगे ने, सियाने होंगे ने, वो दस देंगे कि कौन सी गल ठीक है कौन सी गलत है। एक मेरा कंट्रोल बड़ा रहता है कंटेंट पर, तो जिहड़ी चीज़ माँ नाल शेयर कर सकदा ना, मैं सब नाल कर सकदा। हुणे गिप्पी ने एक फिल्म अनाउंस की है, समीप कंग होना की क्रिएशन होएगी, वो फिल्म है जी विडो कॉलोनी, वेरी क्लोज टू माई हार्ट सबजैक्ट। तो हूँ कोविड ने थोड़ा पिछे पाता, जिदा असं अनाउंस करता सी मे बी कोई शूटिंग स्टार्ट हो गई होंगी हम तक, पर वेट करा कि मेरा दिल है कि मैं फिल्म जरूर करा। सत श्री अकाल जी, मैं हाँ कमायनी शर्मा, तो तुहाडा सारयां दा बहुत बहुत स्वागत है। तो अज जिथे मैं लैके आई हाँ तुहानू सारयां नू, वो जगह बहुत ही खास है, बहुत ही स्पैशल है, क्योंकि उत्थे साडी पंजाबी फिल्म बन रही है, नहीं साड़ी विच मैं नहीं आती, मतलब पंजाबी फिल्म बन रही है, सो साड़ी इंडस्ट्री है, साडे स्टार्स है, तो फिल्म साड़ी हुई ना कहन दा पावे सी। वेल जो मैं अंदर गई तो फिल्म का टाइटल सी बाई जी कुटनगे, सो मैनू लग्या कि कुछ एक्शन वैक्शन हो रहा होएगा, बट नॉट एट ऑल। तुहानू पता अंदर जिदा का डांस हो रहा सी और जो कर रहे सी, मैं तो उन्होंने देख के बड़ी खुश हो गई, क्या उन्होंने सीक्वेंस कपड़े पाए हुए सी और वो जोड़ी इन्ने टाइम तो बाद मैं दोबारा देखी और मैं देख के बहुत ही वधिया लग्या। वैल तुहानू थोड़ा जहा हिंट देवां मिलवाण तो पहला, मेरी वोटी का विआह कुछ याद आया तुहानू? हजे भी नहीं याद आया? अच्छा आ गया, हुण जद आ ही गया तो मैं मिलवा ही देनी हां ना तुहानू। एक बार सत श्री अकाल। सत श्री अकाल जी, सत श्री अकाल, ठीक हो तुसीं? मैं बिल्कुल ठीक ठाक, तुसीं ठीक हो? हाँ बिल्कुल जी, और अज कमायनी शर्मा जी दे नाल, कमायना शर्मा की, कमायनी शर्मा, तो मैं कमायना सिंह मेरा नाम, हाँ जी, आज तो नवा नाम क्योंकि कोविड ने ऐसी मार मारी, हुन कमाई ना, हुन कोई हुन कोई कमाई नहीं हैगी, मतलब वेले बैठे हैं जी। ਤੁਸੀਂ ਵੇਲੇ ਬਿਲਕੁਲ ਨਹੀਂ ਬੈਠੇ ਹੋ ਸਰ, ਬਿਕਾਜ਼ ਜਿਹੜੇ ਐਫਰਟਸ ਤੁਸੀਂ ਪੁਟ ਆਨ ਕਰ ਰਹੇ ਹੋ ਇੰਡਸਟਰੀ ਦੇ ਵਾਸਤੇ, ਆਈ ਮਸਟ ਸੇ ਸਲਿਊਟ ਹੈ, ਹੈਡਸ ਆਫ ਹੈ, ਕਿਉਂਕਿ ਇੰਡਸਟਰੀ 'ਚ ਕੰਮ ਕਰਨ ਵਾਲੇ ਬਹੁਤ ਨੇ, ਇੰਡਸਟਰੀ ਲਈ ਕੰਮ ਕਰਨ ਵਾਲਿਆਂ ਦੀ ਬਹੁਤ ਘੱਟ ਹੈ, ਲੇਕਿਨ ਤੁਸੀਂ ਉਹ ਇਨੀਸ਼ੀਏਟਿਵ ਲਿਆ, ਸੋ ਉਹ ਦੇਖ ਕੇ ਬਹੁਤ ਅੱਛਾ ਲੱਗਦਾ ਹੈ, ਮੁਬਾਰਕਬਾਦ ਵੀ ਹੈ ਔਰ ਬੈਸਟ ਵਿਸ਼ਿਸ ਵੀ ਨੇ। ਥੈਂਕ ਯੂ ਸੋ ਵੈਰੀ ਮੱਚ। ਜਦੋਂ ਤੁਸੀਂ ਇੱਦਾਂ ਕਹਿ ਦਿੰਦੇ ਹੋ ਨਾ ਜੀ, ਫਿਰ ਜੋਸ਼ ਜਿਹਾ ਚੜ੍ਹ ਜਾਂਦਾ ਵੀ ਹੋਰ ਕੰਮ ਕਰੀਏ ਹੁਣ, ਹੈ ਨਾ। ਤਾਂ ਵਾਕਈ ਤੁਹਾਡੀ ਗੱਲ ਠੀਕ ਹੈ ਕਿ ਸਿਰਫ ਫਿਲਮਾਂ 'ਚ ਜਾਂ ਸਿਨੇਮੇ 'ਚ ਕੰਮ ਕਰਨਾ ਸਫੀਸ਼ੀਐਂਟ ਨਹੀਂ ਹੈ, ਸਿਨੇਮੇ ਲਈ ਕੰਮ ਕਰਨ ਦੀ ਲੋੜ ਹੈ, ਕਿਉਂਕਿ ਜਦੋਂ ਕੋਈ ਇੰਡਸਟਰੀ ਗਰੋ ਕਰ ਰਹੀ ਹੁੰਦੀ ਹੈ ਨਾ ਜੀ, ਉਹ ਸਿਰਫ ਬਿਜ਼ਨਸ ਨਾਲ ਗਰੋ ਨਹੀਂ ਕਰਦੀ, ਜਿਹੜੀਆਂ ਸਾਈਡਸ ਤੋਂ ਜਿਹੜੀਆਂ ਉਹਨੂੰ ਐਫਰਟਸ ਸਪੋਰਟ ਦੀ ਲੋੜ ਹੁੰਦੀ ਹੈ ਨਾ, ਜੇ ਉਹ ਨਹੀਂ ਹੁੰਦੀਆਂ ਤਾਂ ਫਿਰ ਵੀ ਉਹ ਕੋਈ ਚੀਜ਼ ਗਰੋ ਨਹੀਂ ਕਰ ਪਾਉਂਦੀ। ਸੋ ਬੜੇ ਖੁਸ਼ਕਿਸਮਤ ਆ ਕਿ ਸਾਡੇ ਟਾਈਮ ਦੇ ਉੱਤੇ ਸਿਨੇਮਾ ਪੰਜਾਬੀ ਦਾ ਗਰੋ ਕਰ ਰਿਹਾ ਸੀ, ਗਰੋ ਕਰਦੇ ਨੂੰ ਦੇਖਿਆ ਸੀ, ਇਹਨੂੰ ਬੀਜ ਤੋਂ ਰੁੱਖ ਬਣਦੇ ਨੂੰ ਦੇਖ ਰਹੇ ਹਾਂ। ਵੀ ਆਰ ਸੋ ਲੱਕੀ। That's good. अच्छा मैनू पता लगे तुसीं बिजनेस दी गल कीती है, उपासना मैम गल कर रही सी, मैं दसना चाहवांगी कि बाई जी कुटनगे नू प्रोड्यूस कीता है उपासना मैम ने और उन्होंने बेटा इस फिल्म दे विच है, असीं इह सब ते जाणदे आं। उन्होंने कहा तुसीं पैसे नहीं ले इस फिल्म दे, तुसीं कहा कि कोई गल नहीं, नानक हैगा ते चलेगा। हाँ पैसे नहीं, मैं चेक ही लिया जी फिर उन्होंने कहा। मतलब कि आप फैमिली वाली गल हो गई। देखो जी उपासना जी इन्ने सीनियर ने एडे साडे और अच्छे आर्टिस्ट ने, जदों इदां दा आर्टिस्ट कोई जिंदगी देखिए एक इंडस्ट्री नू, फिर एक्सपैक्ट करे इंडस्ट्री तो थोड़ा बहुत इंडस्ट्री नू जरूर सपोर्ट करना चाहिए, और जो उन्होंने हुक्म लाया असी सारे उन्होंने अनुसार ही कर रहे हैं। तो बाकी वो एडे एक डिसेंट हैगे ने जी कि माण दे रहे ने ये गल कह के, बाकी उन्होंने को ना तो कोई पैसे मंगेगा तो ना कोई कहेगा, बट वो धक्के भी इन्ना क नाल सारू प्यार अपना दे जाते हैं कि
ਉਹ ਕਿਸੇ ਦਾ ਕੋਈ ਹੱਕ ਰੱਖਣ ਵਾਲੇ ਵੀ ਨਹੀਂ। ਸੋ ਮੈਂ ਜੇ ਉਹਨਾਂ ਨੇ ਇੱਜ਼ਤ ਦਿੱਤੀ ਹੈ ਤਾਂ ਮੇਰਾ ਫਰਜ਼ ਬਣਦਾ ਸੱਚ ਬੋਲਣਾ ਕਿ ਉਹ ਮਾਣ ਇੱਜ਼ਤ ਜੋ ਬਣਦਾ ਸਰ ਦਾ ਦੇ ਵੀ ਰਹੇ ਨੇ ਸਰ ਦਾ। ਦੈਟਸ ਵੈਰੀ ਗੁੱਡ, ਕਿਉਂਕਿ ਅਸੀਂ ਹਮੇਸ਼ਾ ਤੁਹਾਨੂੰ ਦੇਖਿਆ ਹੈ ਰਵਾਉਂਦੇ ਹੋਏ, ਹਸਾਉਂਦੇ ਹੋਏ, ਕੁਛ ਨਾ ਕੁਛ ਮੈਸੇਜ ਦਿੰਦੇ ਹੋਏ, ਔਰ ਖਾਸ ਕਰ ਜਿਹੜੀ ਸਮੀਪ ਕੰਗ ਜੀ ਦੀਆਂ ਫਿਲਮਾਂ ਹੁੰਦੀਆਂ ਉਹਦੇ ਵਿੱਚ ਕਨਫਿਊਜ਼ਨ ਐਂਡ ਕਾਮੇਡੀ ਦੋਨੋਂ ਦਾ ਕੋਂਬੋ ਹੁੰਦਾ। ਸੋ ਤੁਸੀਂ ਹਮੇਸ਼ਾ ਕਨਫਿਊਜ਼ਨ ਨੂੰ ਕਲੀਅਰ ਕਰਨ ਦੀ, ਪ੍ਰੋਬਲਮ ਤੋਂ ਬਚਾਉਣ ਦੀ ਕੋਸ਼ਿਸ਼ ਕਰਦੇ ਹੋ। ਹੁਣ ਫਿਲਮ ਦਾ ਨਾਮ ਹੈ ਬਾਈ ਜੀ ਕੁੱਟਣਗੇ, ਹੁਣ ਇਸ ਦੇ ਵਿੱਚ ਆਪਾਂ ਕੁੱਟ ਤੋਂ ਬਚਾ ਰਹੇ ਹਾਂ ਜਾਂ ਬਾਕੀਆਂ ਨੂੰ ਸਲਾਹ ਦੇ ਰਹੇ ਹਾਂ ਜਾਂ ਸਲਾਹ ਤੋਂ ਹਟਾ ਰਹੇ ਹਾਂ, ਮਤਲਬ ਵਾਟਸ ਦਾ ਕਨਫਿਊਜ਼ਨ ਐਂਡ ਵਾਟਸ ਦਾ ਮੇਨ ਐਲੀਮੈਂਟ ਇਸ ਫਿਲਮ ਦੇ ਵਿੱਚ? ਮੈਂ ਤੁਹਾਨੂੰ ਸਾਰੀ ਸਟੋਰੀ ਸੁਣਾ ਦਿੰਦਾ ਜੀ, ਪਰ ਨਹੀਂ ਮੈਂ ਬਾਈ ਜੀ ਕੁੱਟਣਗੇ, ਮੈਨੂੰ ਪਤਾ ਸੀ, ਆਈ ਨੋ ਦੈਟ, ਜਾਣਦੀ ਸੀ ਤੁਸੀਂ ਜ਼ਰੂਰ ਕੁਝ ਐਦਾਂ ਕਰੋਗੇ। ਨਹੀਂ ਸੁਣਾਉਣੀ, ਬਾਈ ਜੀ ਕੁੱਟਣਗੇ, ਬਾਈ ਜੀ ਕੁੱਟਣਗੇ। ਸੋ ਜਦੋਂ ਹੁਣ ਜੇ ਮੈਂ ਸੁਣਾ ਦਿੰਦਾ ਫਿਰ ਤਾਂ ਕੁੱਟ ਪੈਣੀ ਸੀ ਨਾ ਜੀ। ਹੁਣ ਜਦੋਂ ਬੰਦਾ ਹਰਕਤ ਕੋਈ ਕੁੱਟ ਖਾਣ ਵਾਲੀ ਕਰਦਾ ਫਿਰ ਜ਼ਰੂਰ ਪੈਂਦੀ ਹੈ, ਅਤੇ ਜੇ ਨਾ ਬੰਦਾ ਕਰੇ ਤਾਂ ਨਹੀਂ ਪੈਂਦੀ। ਵੈਸੇ ਵੀ ਚਲੋ ਇਹ ਤਾਂ ਫਿਲਮ ਹੈ, ਵੱਡੇ ਬਾਈ ਜੀ ਜਿਹੜੇ ਹੁੰਦੇ, ਭਰਾ ਵੱਡੇ ਹੁੰਦੇ ਨੇ, ਉਹਨਾਂ ਦੀ ਕੁੱਟ ਵੀ ਬੜੀ ਸਵਾਦ ਹੁੰਦੀ ਹੈ ਨਾ। ਮੈਂ ਕੁੱਟ ਖਾ ਕੇ ਵੀ ਵੇਖੀ ਭਰਾ ਤੋਂ, ਪਰ ਨਿੱਕੇ ਨੂੰ ਕੁੱਟ ਕੇ ਵੀ ਵੇਖਿਆ, ਦੋਵਾਂ ਕੰਮਾਂ 'ਚ ਬੜਾ ਮਜ਼ਾ। ਬਾਈ ਗੋਡ, ਮੈਂ ਇੱਕ ਗੱਲ ਜ਼ਰੂਰ ਪੁੱਛਣਾ ਚਾਹਾਂਗੀ, ਜਿੱਦਾਂ ਹੁਣ ਅੰਦਰ ਇੱਕ ਪੈਪੇ ਸੌਂਗ ਦਾ ਇੱਕ ਸੀਨ ਚੱਲ ਰਿਹਾ ਸੀ, ਹੈ ਨਾ ਜੀ? ਸੋ ਤੁਸੀਂ ਉਸਦੇ ਵਿੱਚ ਸੀਕੁਐਂਸ ਡਰੈਸ ਪਾਈ ਹੋਈ ਹੈ। ਗੁਰਪ੍ਰੀਤ ਜੀ, ਕਦੇ ਇੱਦਾਂ ਹੋਇਆ ਛੋਟੇ ਹੁੰਦੇ ਹੁੰਦਾ ਸੀ ਨਾ ਵਿਆਹਾਂ ਸ਼ਾਦੀ 'ਤੇ ਜਾਣਾ, ਅਤੇ ਮੰਮੀ ਨੇ ਕੁਛ ਵੀ ਪਵਾ ਦੇਣਾ, ਅਤੇ ਉਸ ਉਹ ਕੱਪੜਿਆਂ ਲਈ ਬੜੀ ਕੁੱਟ ਪਈ ਹੋਈ ਆ ਮੈਨੂੰ ਤਾਂ ਪਈ ਆ, ਤੁਹਾਨੂੰ ਤੁਹਾਡੇ ਨਾਲ ਕੁਛ ਹੈ ਇੱਦਾਂ? ਸਾਨੂੰ ਵੀ ਕੁੱਟ ਪੈਂਦੀ ਹੁੰਦੀ ਸੀ, ਅਸੀਂ ਤਿੰਨੇ ਭਰਾ ਇੱਕੋ ਜਿੱਡੇ ਹੀ ਹੁੰਦੇ ਸੀ ਨਾ ਜੀ। ਇੱਕ ਉਮਰ ਹੁੰਦੀ ਜਦੋਂ ਜਾ ਕੇ ਅਸੀਂ ਬਰਾਬਰ ਜਿਹੇ ਹੋ ਜਾਂਦੇ ਹਾਂ ਸਾਰੇ, ਉਦੋਂ ਕਈ ਵਾਰੀ ਇਸ ਗੱਲੋਂ ਪੈ ਜਾਂਦੇ ਸੀ, ਜਿਹੜੀ ਕਮੀਜ਼ ਵੱਡੇ ਨੇ ਪ੍ਰੈਸ ਕੀਤੀ ਹੁੰਦੀ ਸੀ ਮੈਂ ਪਾ ਕੇ ਜਦੋਂ ਨਿਕਲ ਜਾਂਦਾ ਸੀ ਨਾ, ਅਤੇ ਫਿਰ ਜਦੋਂ ਘਰ 'ਚ ਕਜੀਆ ਪੈਂਦਾ ਹੁੰਦਾ ਸੀ, ਪ੍ਰੈਸ ਮੈਂ ਕੀਤੀ ਉਹ ਪਾ ਕੇ ਚਲਾ ਗਿਆ, ਅਤੇ ਫਿਰ ਜਦੋਂ ਉਦੋਂ ਕਿਹੜੇ ਟੈਲੀਫੋਨ ਹੁੰਦੇ ਮਗਰ ਫੋਨ ਕਰਨਾ, ਬੇਟੇ ਵਾਪਸ ਆ ਜਾ, ਫਿਰ ਤਾਂ ਸ਼ਾਮ ਤੱਕ ਵੇਟ ਹੁੰਦੀ ਸੀ, ਹੁਣ ਆਵੇ ਤਾਂ ਆਏ ਦੀ ਛੋਈ ਲੱਤ ਨਹੀਂ ਇੱਕ ਵਾਰੀ। ਉਹ ਫਿਰ ਉਹਨਾਂ ਨੂੰ ਵੀ ਹੁੰਦਾ ਸੀ ਵੀ ਇਹਨੂੰ ਇੱਕ ਵਾਰੀ ਜਿਹੜਾ ਫੈਂਟੀ ਲਾ ਕੇ ਵਿਹਲੇ ਹੋਈਏ, ਫਿਰ ਹੋਰ ਵੀ ਕੰਮ ਕਰਨੇ ਨੇ। ਹਾਂਜੀ, ਸੋ ਉਹ ਜਿਹੜੀਆਂ ਫੈਂਟੀਆਂ ਅਸੀਂ ਖਾ ਲਈਆਂ, ਉਹ ਨਿਆਣੇ ਕਿੱਥੇ ਖਾਂਦੇ ਨੇ ਜੀ ਅੱਜ ਕੱਲ੍ਹ? ਬਿਲਕੁਲ ਬਿਲਕੁਲ ਸਹੀ ਗੱਲ ਹੈ। ਅੱਛਾ, ਫਿਲਮ ਦੀ ਜੇ ਆਪਾਂ ਗੱਲ ਕਰੀਏ, ਮੈਂ ਪਹਿਲੇ ਸ਼ੁਰੂਆਤ ਕੀਤੀ ਸੀ ਕਿ ਮੇਰੀ ਵੋਟੀ ਦਾ ਵਿਆਹ ਉਪਾਸਨਾ ਜੀ, ਸੁਨੀਪ ਜੀ ਬਹੁਤ ਲੰਬੇ ਅਰਸੇ ਤੋਂ ਬਹੁਤ, ਮਤਲਬ ਬਹੁਤ ਕੰਮ ਕੀਤਾ, ਮੈਨੂੰ ਨਹੀਂ ਲੱਗਦਾ ਕਿ ਬਹੁਤ ਲੰਬਾ ਗੈਪ ਕਦੀ ਪਿਆ ਹੋਏਗਾ ਬਾਲੀਵੁੱਡ ਫਿਲਮਾਂ ਕੀਤੀਆਂ, ਹੈ ਨਾ, ਔਰ ਪੰਜਾਬੀ ਫਿਲਮਾਂ। ਅੱਜ ਜਦੋਂ ਤੁਸੀਂ ਬਹਿੰਦੇ ਹੋ, ਹੈ ਨਾ, ਇਕੱਠਿਆਂ, ਸੋ ਗੁਰਪ੍ਰੀਤ ਜੀ ਕੋਈ ਸ਼ੁਰੂ ਦੀਆਂ ਗੱਲਾਂ ਹੈ ਜਿਹੜੀਆਂ, ਜਿਨ੍ਹਾਂ ਦਾ ਜ਼ਿਕਰ ਕਰਦੇ ਹੋ, ਜਿਹੜੇ ਇੰਸੀਡੈਂਟਸ ਮੂਮੈਂਟਸ ਤੁਹਾਡੇ ਤੁਸੀਂ ਹੰਡਾਏ ਨੇ? ਹਾਂ ਬਿਲਕੁਲ ਜੀ, ਜਦੋਂ ਜੇ ਉਪਾਸਨਾ ਜੀ ਦੀ ਤੁਸੀਂ ਗੱਲ ਕਰੋ ਤਾਂ ਇਹ ਸਾਡੇ ਤੋਂ ਥੋੜ੍ਹਾ ਜਿਹਾ ਪਹਿਲਾਂ ਟੀਵੀ 'ਤੇ ਆਉਣ ਲੱਗ ਗਏ ਸੀ, ਅਸੀਂ ਹੋਵਾਂਗੇ ਤਾਂ ਸਮਕਾਲ ਇੱਕੋ ਟਾਈਮ ਦੇ ਹੀ ਹਾਂ ਸਾਰਾ ਕੁਛ, ਬਟ ਕੀ ਹੈ ਕਿ ਸਾਨੂੰ ਪ੍ਰੈਜ਼ੈਂਟੇਬਲ ਹੁੰਦੇ ਆ, ਟਾਈਮ ਲੱਗ ਗਿਆ। ਸ਼ੁਰੂ ਤੋਂ ਹੀ ਸੋਹਣੇ ਸੀਗੇ, ਟੀਵੀ ਵਾਲੇ ਵੀ ਐਂ ਲੈ ਲਿਆ ਸੀ ਇਹਨਾਂ ਨੂੰ ਸੀਰੀਅਲਾਂ ਵਿੱਚ, ਉੱਥੇ ਦੂਰ ਅਸੀਂ ਦੂਰਦਰਸ਼ਨ 'ਤੇ ਦੇਖਦੇ ਹੁੰਦੇ ਸੀ, ਅਤੇ ਮੈਨੂੰ ਯਾਦ ਹੈ ਕਿ ਜਦੋਂ ਨਵੇਂ ਨਵੇਂ ਉਪਾਸਨਾ ਜੀ ਨੂੰ ਅਸੀਂ ਦੇਖਣ ਲੱਗੇ, ਇਹਨਾਂ ਨੇ ਕਿਤੇ ਦੂਰਦਰਸ਼ਨ ਤੋਂ ਨਿਕਲਦੇ ਹੋਣਾ, ਤਾਂ ਸਾਨੂੰ ਲੱਗਣਾ ਵੀ ਹੁਣ ਬਾਅਦ ਘਰ ਨਹੀਂ ਜਾਣਾ, ਜੇ ਮਗਰ ਹੀ ਜਾਈਏ ਕਿੱਧਰ ਨੂੰ ਜਾਂਦੇ ਨੇ। ਸੋ ਇੰਨੀ ਕੁ ਵੱਡੀ ਚੀਜ਼ ਸਾਨੂੰ ਲੱਗ, ਅੱਜ ਵੀ ਸਾਡੇ ਲਈ ਉਨੇ ਰਿਸਪੈਕਟੇਬਲ ਨੇ, ਪਰ ਮੈਂ ਉਦੋਂ ਗੱਲ ਕਰਦਾ ਕਿ ਅਸੀਂ ਸਿਰਫ ਐਜ਼ ਏ ਫੈਨ ਕਹਿ ਲਓ ਜਾਂ ਦਰਸ਼ਕ ਦੇ ਤੌਰ 'ਤੇ ਦੇਖਦੇ ਹੁੰਦੇ ਸਾਂ, ਅਤੇ ਬੜਾ ਕਰੇਜ਼ ਹੁੰਦਾ ਸੀ ਕਦੇ ਉਪਾਸਨਾ ਜੀ ਨੂੰ ਮਿਲਾਂਗੇ, ਗੱਲ ਕਰਾਂਗੇ। ਫਿਰ ਇੱਕ ਟਾਈਮ ਆਇਆ ਜਦੋਂ ਮਿਲੇਨੀਅਮ ਚੇਂਜ ਹੋਇਆ, ਜਦੋਂ 2000 ਸਨ ਸ਼ੁਰੂ ਹੋਇਆ ਜੀ, 1999 ਅਤੇ 2000 ਦੇ ਵਿੱਚ ਦੀ ਜਿਹੜੀ ਨਾਈਟ ਸੀ, ਮਿਲੇਨੀਅਮ ਦਾ ਜਿਹੜਾ ਨਿਊ ਈਅਰ ਈਵ ਪ੍ਰੋਗਰਾਮ ਸੀਗਾ, ਉਹ ਫਿਰ ਮੈਂ ਅਤੇ ਉਪਾਸਨਾ ਜੀ ਨੇ ਐਂਕਰ ਕੀਤਾ ਸੀ, ਇਕੱਠਿਆਂ ਨੇ ਅਸੀਂ ਕੀਤਾ ਸੀ, ਅਤੇ ਫਿਰ ਉਸ ਤੋਂ ਬਾਅਦ ਕਾਫੀ ਕੰਮ ਇਕੱਠਿਆਂ ਨੇ ਕੀਤਾ ਜੀ। ਫਿਰ ਸਾਡੀ ਇੱਕ ਹਿੰਦੀ ਫਿਲਮ ਦੇ ਵਿੱਚ ਵੀ ਸਾਡੀ ਜਿਹੜੀ ਜੋੜੀ ਹੈ ਕਾਫੀ ਉਦੋਂ ਲੋਕਾਂ ਨੇ ਸਰਾਹੀ ਸੀ, ਫਿਲਮ ਸੀ ਹਮਕੋ ਦੀਵਾਨਾ ਕਰ ਗਏ, ਅਤੇ ਉਹਦੇ ਵਿੱਚ ਵੀ ਇਹ ਮੇਰੇ ਵਾਈਫ ਦਾ ਕਰੈਕਟਰ ਇਹਨਾਂ ਨੇ ਕੀਤਾ ਸੀ। ਫਿਰ ਉਹ ਜਿਹੜੀ ਫਿਲਮ ਸੀ ਮੇਰੀ ਵਾਟੀ ਦਾ ਵਿਆਹ, ਉਹ DVD ਮੂਵੀ ਸੀ, ਪਰ ਮੈਨੂੰ ਖੁਸ਼ੀ ਹੈ ਕਿ ਜਿੱਥੇ ਮੈਂ ਉਪਾਸਨਾ ਜੀ ਦੇ ਨਾਲ ਕੰਮ ਕੀਤਾ, ਉੱਥੇ ਸਮੀਪ ਕੰਗ ਉਹਨਾਂ ਦੀ ਡੈਬਿਊ ਮੂਵੀ ਸੀ, ਉਹਨਾਂ ਨੇ ਆਪਣਾ ਐਜ਼ ਏ ਡਾਇਰੈਕਟਰ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਉਸ ਮੂਵੀ ਤੋਂ ਕੀਤੀ ਸੀ। ਉਸ ਤੋਂ ਬਾਅਦ ਵੀ ਅਸੀਂ ਕਾਫੀ ਕੰਮ ਕੀਤਾ ਉਪਾਸਨਾ ਜੀ ਦੇ ਨਾਲ, ਬਟ ਜਦੋਂ ਵੀ ਕੰਮ ਕਰੀਦਾ ਕਿਸੇ ਅੱਛੇ ਆਰਟਿਸਟ ਨਾਲ, ਤਾਂ ਇੱਕ ਇਨਕਰੇਜਮੈਂਟ ਮਿਲਦੀ ਹੈ, ਔਰ ਇੱਕ ਬੜਾ ਹੈਲਥੀ ਕੰਪੀਟੀਸ਼ਨ ਵੀ ਅੰਦਰ ਆਉਂਦਾ ਹੈ ਕਿ ਇਹ ਵਧੀਆ ਕਰ ਰਹੇ ਨੇ, ਮੈਂ ਵੀ ਠੀਕ ਕਰਾਂ ਤਾਂ ਕਿ ਮੈਂ ਆਪ ਵੀ ਵਧੀਆ ਲੱਗਾਂ, ਇਹਨਾਂ ਦੇ ਸੀਨ ਨੂੰ ਵੀ ਹੋਰ ਮੈਂ ਫਲਰਿਸ਼ ਕਰ ਸਕਾਂ। ਕੀ ਬਾਤ ਹੈ, ਆਮ ਸ਼ੋਰ ਕਿ ਜਦੋਂ ਅਸੀਂ ਲੰਬਾ ਅਰਸਾ ਕਿਸੇ ਨਾਲ ਹੰਡਾਉਂਦੇ ਹਾਂ, ਸੋ ਬਹੁਤ ਅੱਛੀਆਂ ਅੱਛੀਆਂ ਯਾਦਾਂ ਜੁੜ ਜਾਂਦੀਆਂ ਨੇ, ਐਕਸਪੀਰੀਅੰਸਿਸ, ਲੈਸਨਸ ਹੁੰਦੇ ਨੇ ਨਾਲ। ਤੁਸੀਂ ਸ਼ੁਰੂ 'ਚ ਗੱਲ ਕੀਤੀ, ਮੇਰੇ ਨਾਮ ਤੋਂ ਹੀ ਚੱਕੀ ਸੀ, ਕਮਾਈ ਨਹੀਂ ਕਰੋਨਾ ਦੀ ਗੱਲ ਕੀਤੀ, ਮੈਂ ਕਿਹਾ ਤੁਸੀਂ ਕਮਾਈ ਨਹੀਂ ਸ਼ਰਮਾ, ਤਾਂ ਮੈਂ ਕਮਾਈ ਨਾ ਸਿੰਘ ਹੋ ਗਿਆ, ਕਮਾਈ ਹੈ ਨਹੀਂ ਕੋਈ, ਜਾਂ ਮੇਰਾ ਨਾਮ ਹੋਣਾ ਚਾਹੀਦਾ ਕੋਈ ਕਮਾਈ ਨਾ, ਸਾਲ ਦੀ ਗੱਲ ਹੀ ਹੈ। ਨਹੀਂ ਪਰ ਹਮਰਾ ਅਪਸੈਟ ਮੈਂ, ਚਲੋ ਕਮਾਈ ਵਾਲਾ ਤਾਂ ਮਜ਼ਾਕ ਕਰ ਰਿਹਾ, ਉਹ ਤਾਂ ਰੱਬ ਨੇ ਰੋਜ਼ੀ ਰੋਟੀ ਦੇਣੀ ਤਾਂ ਦੇ ਦੇਣੀ ਹੈ, ਪਰ ਐਜ਼ ਐਨ ਐਕਟਰ ਕਰੋਨਾ ਨੇ ਨਾ ਇਸ ਗੱਲ ਦਾ ਜ਼ਰੂਰ ਥੋੜ੍ਹਾ ਜਿਹਾ ਸਾਨੂੰ
अफसोस है कि एज एन एक्टर यार घर बैठे ही नहीं जाता, लगता कुछ नवा रोज़ क्रिएट करिए, सैट पर जाइए, लाइट जगती हो सामने है ना, तो कैमरा लगा हो, डायरेक्टर माइक तो बोल रहा हो, है ना, एक्शन काट, राइटर बैठा सीन लिख रहे हैं, मंडली कलाकार की बैठी है, चीज़ा क्रिएट हो रही हैं, वो चीज़ में बहुत मिस कर रहे हैं, बाकी तो चलो कोई गल नहीं जी। नहीं बट आई जस्ट वॉन्ट टू आस्क टू यू दैट कि लोगों को कितना कितने समझा औखा नहीं है, गुरप्रीत जी फिल्म चल दिया ने, आर्टिस्ट फिर भी अपने वालों एफर्ट मार रहे, देखो घरों निकल के काम करना है तो रिस्क ही है, पर पिंड शूट करना या जिथे भी कितने बहर शूट करना उ कितना ना कितने कोविड सिक्योरिटी परपज़ न लैके लोगों को समझा औखा है, इदा दुछ प्रॉब्लम्स तुम फेस कर रहे हो? बिल्कुल जी, देखो असी शूटिंग से भी ना खास तौर पर मेरी अपनी परसनली बड़ी आदत है, मैं सैट पर भी तुम जाके देखोगे तो मैं ग्रुप नहीं लोगों को खड़े होने दिता, मैं टोकता रहना, जे कोई तीन मुंडे खड़े भी चार बंदे खड़े हो गए ना कोई गल भी कर रहे तो मैं कहना ना तू डिस्टेंस से खलो के गल कर लो। फिर मैं मास्क मैंडेटरी कराए हुए हैं भी, मास्क एक्टर मास्क अपना ला के अपना काम करेगा उस तो बाद फिर पा लेगा, है ना, हम इंटरव्यू कर रहे हैं मास्क नाल करांगे तो नहीं बन सकती, बट हुण जे मुकना काम तो मेरा सामने मास्क पे मैं अपना पा के बह जाना जी। इदा ही सैट के उत्ते मैं मैंडेटरी किया हुआ भी यार जिहदा कोई काम नहीं जिहड़ा एज एन एक्टर काम नहीं कर रहा ना वो अपना मास्क पा के रखे थ्रू आउट, वह ही फायदा है। फिर एक मुंडे की ड्यूटी लाई हुई है, एक स्पॉट बॉय है जो पूरे यूनिट च घूमता रहा है, वो सिर्फ सैनिटाइज करता रहा, मतलब लोगों को हाथ साफ कराता रहा है। फिर जिते लोग बह के गए उन्होंने कहा सोफे तो बैठ के उठे से सोफे से माड़ा जा कर सैनिटाइजेशन जी कर दे, सो अपने वालों पूरा ध्यान रख रहे हैं कि कोई इस तरह का नुकसान ना हो, और विद द ग्रेस ऑफ गॉड जो एफर्ट्स कर रहे हैं तो फ्रूटफुल भी होंगे ने, मतलब विद द ग्रेस ऑफ गॉड अज तक कोई सैट के उत्तों कंप्लेंट नहीं कदे आई, कोई एक अद्धा केस भी नहीं आया, अगों भी ना आए परमात्मा कृपा कर। बिल्कुल गल चल रही है शूट की, पिछले साल तो आप देख रहे हैं कि पंजाबी सिनेमा ने हमेशा अप एंड डाउनस देखे और ये एक बहुत व्डा पर एक अरसा जी, मतलब जी। है ना कि पिछले साल तो क्या चल मेरा पुट टू रिलीज हुई नाल ही बंद हो गया, हूँ बहुत खुश सी असी सारे की करमजीत जी की फिल्म आउट हुई है नाल ही। हाँ जी नाल ही, देखो फिर असं भी इन्ना इनकरेजमेंट दे रहे सी फिल्म नू के लाओ तुसी असी सारे प्रमोट करांगे, एंड वी वर डूइंग दैट, असी प्रमोट कर रहे सी सारा कुछ, बट हुण फिर सिचुएशन इदां दी बन गई, सिनेमा ही बंद हो गया, 50% ऑक्यूपेंसी ना चल रहे सी, तां वी सीगा भी चल अच्छी गल है, बट सडनली फिर जदों बंद हो गया तां यू कांट हेल्प इट। अच्छा हुणे गल जदों हुंदी है ते गल हो रही सी कि 70-80 मूवीज पाइपलाइन च ने बनिया हुई ने और हुण बैक टू बैक रिलीज होंगे, तुहानूं लगदा है बीइंग अ आर्टिस्ट की जिहड़े डिस्ट्रीब्यूटर्स ने जिहड़े प्रोड्यूसर्स ने उन्हां नूं समहाउ इस चीज़ का नुकसान होएगा जदों फिल्मां बैक टू बैक रिलीज होंगे, मल्टीप्लैक्सिस ने फिल्मां ज़्यादा ने और बहुत टाइम तो सिनेमास घट ने और वो भी जो लोगों को एक OTT प्लेटफॉर्म का क्रेज ज़्यादा हो गया घर च बैठे नु? देखो नुकसान नहीं होएगा, बैकलॉग बन गया, फिल्म टाइम टू टाइम रिलीज़ होंदिया रहनगियां, जिन्नियां फिल्मों का बैकलॉग तुम लग रहा भी ज़्यादा जमा हो गई उन्नियाँ बननियां तो घट गई ना जी। हाँ जी, क्योंकि अगे बनती भी एक टाइम के उत्ते मतलब एक साल के 100 तो ज़्यादा फिल्म पंजाब बन रही थी, तो हुण भी ये कि बन के तैयार पईआं ने, मान लो 50-60-70 फिल्मों जो बन भी रही होणगियां जां बन गईआं होणगियां, ये कोई बहुत बड़ा साडे कोल बैकलॉग नहीं है, क्योंकि एक तो होंदा वी तुसीं पिछलियां फिल्मां पईआं अगों होर 100 फिल्म शुरू हो गई, जदों थोड़ी सिचुएशन ठीक भी होंदी है ना इदां नहीं होणा, मतलब 20% सिनेमा दोबारा मेकिंग च आएगा, 80% ने पैसिव मोड च चले जाणा, जिन्हां नूं फिल्म घट बनाउणी आउंदी है जां समझ नहीं जां जिन्हां दे डर है ना मन च, फिल्म नहीं बनाउणगे, फिल्म उही बंदे बनाणगे जिहड़े अशोर्ड ने कि असीं चंगी चीज़ बना रहे हां और ये चीज़ सामने आउणी है और ये चंगी लगेगी लोकां नूं और जेन्युइन मेकर अगे आके फिल्म बनाएगा, काफ़ी टाइम इदा रहेगा जी, 3-4-5 साल इंडस्ट्री इदा ही चलेगी, उस तो बाद फिर खुल जाएगी, फिर लोग उदा आ जाएंगे, बट डोंट वरी, चंगा सिनेमा प्रमोट होएगा, चंगे सिनेमे नूं लोग देखण आउणगे और बिजनेस भी करेगा, और एक चंगी गल हो रहा है कि पंजाबी इंडस्ट्री नूं भी इस सिचुएशन ने OTT वाले पासे मोड़ दिता है, राइट, उन्हें दस्सिया कि OTT वाले पासे भी जाओ जी। मैनूं लगदा कि पंजाबी दा जिहड़ा कंटेंट इन्ना जबरदस्त है वो जिदन OTT ते अपनी पकड़ बना गया ना जी, तो सानू मतलब सिनेमे जिन्ना ही मजा उत्थे आएगा। पर तुहानू नहीं लगता कि एक तुहाडा टाइम सी साडा टाइम सी, फिल्मां रिलीज़ होंदियां सी, प्लानिंग्स होंदियां सी, अच्छा फिल्म रिलीज़ हो जा रही है हुण आपां जाणा, तो आपां किन्ने किन्ने जाणे जांदे सी, पर अजकल दा जिहड़ा यूथ है वह इन्ना ज़्यादा OTT वल यू नो उन्हां दा क्रेज़ वध चुकिया है कि वह चस्का जिहा शायद नहीं रहा कि जाके स्पैशल फिल्म वेखी जाए, तुहानू लगता? नहीं देखणगे जी, ये तो जिहड़ा ना क्योंकि जिहड़ी चीज़ अवेलेबल नहीं है उहदे बारे असीं गल अजे कर नहीं सकते, जदों अवेलेबल होएगी मुंडिया जिहड़ा एक घर बह के देखना होर गल है, जदों मुंडिया कुड़ियां दा अपना एक ग्रुप कहिंदा चलो अज फिल्म देखण चलीए, है ना, अपने दोस्तां नाल जाणा, सहेलियां नाल जाणा,
या फैमिली नाल जाना। ये जी एक फिल्म है ना जी, सिर्फ फिल्म नहीं है, ये एक छोटी जी पिकनिक है फैमिली की जी। असी लेट आके भी घर च करे, दो घंटे है चल मूवी देखाइए, घरों 15 मिनट सिनेमे पहुंचे, 2 घंटे की मूवी देखी, अद्धा पौना घंटा खा पी के 3 घंटे च घर मुड़ के आ गए। सो एक समॉल पिकनिक काइंड ऑफ थिंग है। ਇਹਦਾ ਕਰੇਜ਼ ਹਮੇਸ਼ਾ ਫੈਮਿਲੀਜ਼ ਵਿੱਚ ਰਹੇਗਾ। ਨਵੀਂ ਵਿਆਹੀ ਜੋੜੀ ਨੇ ਵੀ ਸਭ ਤੋਂ ਪਹਿਲਾਂ ਮਤਲਬ ਮੱਥਾ ਟੇਕਣ ਤੋਂ ਬਾਅਦ ਫਿਰ ਫਿਲਮ ਦੇਖਣ ਜਾਣਾ ਹੁੰਦਾ ਹੈ ਨਾ। ਸੋ ਇਹ ਚੀਜ਼ਾਂ ਸਾਡੇ ਕਲਚਰ ਦਾ ਹਿੱਸਾ ਬਣ ਚੁੱਕੀਆਂ ਨੇ। ਸਿਨੇਮਾ ਆਪਣੀ ਥਾਂ 'ਤੇ ਰਹੇਗਾ, ਚੀਜ਼ਾਂ ਬਦਲਣਗੀਆਂ, ਸ਼ੇਪ ਬਦਲੇਗੀ, ਕੁਛ ਲਗਜ਼ਰੀਜ਼ ਬਦਲਣਗੀਆਂ, ਕੁਛ ਨਵੀਆਂ ਚੀਜ਼ਾਂ ਵਿੱਚ ਇੰਟਰੋਡਿਊਸ ਹੋਣਗੀਆਂ ਸਿਨੇਮੇ 'ਚ ਵੀ, ਪਰ ਲੋਕਾਂ ਨੂੰ ਸਿਨੇਮੇ ਦਾ ਕਰੇਜ਼ ਬਣਿਆ ਰਹੇਗਾ ਜੀ। ਕਿਆ ਬਾਤ ਹੈ, ਔਰ ਇਨਸ਼ਾਅੱਲਾ ਕਿ ਇੱਦਾਂ ਹੋਵੇ, ਪਰਮਾਤਮਾ ਕਰੇ, ਔਰ ਅੱਛਾ ਸਿਨੇਮਾ ਅਸੀਂ ਦੇਖਦੇ ਰਹੀਏ, ਔਰ ਤੁਸੀਂ ਤਾਂ ਐਫਰਟਸ ਲਗਾ ਹੀ ਰਹੇ ਹੋ। ਇੱਕ ਇੱਕ ਬਹੁਤ ਹੀ ਸੀਰੀਅਸ ਸਵਾਲ ਹੈ ਕਿ ਆਰਟਿਸਟ ਜਦੋਂ ਕੰਮ ਕਰਦਾ ਹੈ ਉਹਦੀ ਬਹੁਤ ਪੁੱਛ ਹੁੰਦੀ ਹੈ, ਪੈਸੇ ਪੱਖੋਂ ਵੀ ਔਰ ਆਡੀਅੰਸ ਪੱਖੋਂ ਵੀ, ਪਰ ਇੱਕ ਦੌਰ ਇੱਦਾਂ ਦਾ ਆ ਜਾਂਦਾ ਹੈ ਕਿ ਜਦੋਂ ਸ਼ਾਇਦ ਉਹ ਹਰ ਚੀਜ਼ ਤੋਂ ਪਿੱਛੇ ਹੋ ਜਾਂਦਾ। ਮੈਂ ਸਤੀਸ਼ ਕੌਲ ਸਾਹਿਬ ਦੀ ਗੱਲ ਕਰ ਰਹੀ ਹਾਂ। ਸੋ ਤੁਸੀਂ ਇਨੀਸ਼ੀਏਟਿਵ ਲੈ ਰਹੇ ਹੋ ਕਿ ਸਾਡੇ ਜਿਹੜੇ ਆਰਟਿਸਟ ਨੇ, ਜੋ ਪੁਰਾਣੇ ਕਲਾਕਾਰ ਨੇ, ਜੋ ਆਉਣ ਵਾਲੇ ਟਾਈਮ ਦੇ ਵਿੱਚ ਹੈ ਨਾ, ਜਿਹਨਾਂ ਕੋਲ ਕੰਮ ਘੱਟ ਗਿਆ, ਉਹਨਾਂ ਲਈ ਵੀ ਕੁਛ ਇੱਦਾਂ ਦਾ ਕੀਤਾ ਜਾਏਗਾ ਜਿਸ ਦੇ ਨਾਲ ਘੱਟੋ ਘੱਟ ਉਹ ਆਪਣੀ ਦਵਾਈਆਂ ਔਰ ਆਪਣੀ ਰੋਟੀ ਐਂਡਲੇ ਟਾਈਮ ਦੇ ਵਿੱਚ ਉਹਨੂੰ ਅਫੋਰਡ ਕਰ ਸਕਣ। ਦੇਖੋ ਪਹਿਲੀ ਗੱਲ ਤਾਂ ਮੈਂ ਆਰਟਿਸਟ ਨੂੰ ਕਹਿੰਦਾ, ਚਾਹੇ ਮੈਂ ਵੀ ਹਾਂ, ਚਾਹੇ ਕੋਈ ਹੋਰ ਵੀ ਹੈ, ਹੈ ਨਾ, ਚਾਹੇ ਤੁਸੀਂ ਐਂਕਰ ਹੋ, ਇੱਕ ਤਰ੍ਹਾਂ ਨਾਲ ਸਾਡੀ ਇੰਡਸਟਰੀ ਨਾਲ ਹੀ ਜੁੜੇ ਹੋਏ ਨਾ ਤੁਸੀਂ। ਇੱਕ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਕਿ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਬਾਗ 'ਚ ਬਹਾਰ ਹਮੇਸ਼ਾ ਨਹੀਂ ਰਹਿਣੀ, ਔਰ ਇੱਥੇ ਬੁਲਬੁਲਾਂ ਨੇ ਨਹੀਂ ਬੋਲਣਾ, ਕੋਇਲਾਂ ਨਹੀਂ ਕੂਕਣਗੀਆਂ, ਇੱਥੇ ਕਦੇ ਵੀਰਾਨਗੀ ਵੀ ਆ ਸਕਦੀ ਹੈ। ਇਸ ਚੀਜ਼ ਨੂੰ ਧਿਆਨ 'ਚ ਰੱਖਣਾ ਚਾਹੀਏ ਆਦਮੀ ਨੂੰ। ਮਨ ਚਾਹੀਦਾ ਕਿ ਆਪਣੀ ਪ੍ਰੋਗਰੈਸਿਵ ਨੇਚਰ ਨਾਲ ਤਰੱਕੀ ਕਰਦਾ ਰਹੇ, ਪਰ ਇਹ ਨਾ ਸੋਚੇ ਕਿ ਮੇਰੀ ਪੇਸ ਜਿਹੜੀ ਹੈ, ਮੇਰੀ ਸਪੀਡ ਇਹੀ ਰਹਿਣੀ ਹੈ। ਕਹਿੰਦੇ ਆਦਮੀ ਕੋ ਚਾਹੀਏ ਉਡਾਨ ਮੇ ਰਹੇ, ਮਗਰ ਵਾਪਸੀ ਵੀ ਧਿਆਨ ਮੇ ਰਹੇ। ਲੈਂਡ ਵੀ ਤਾਂ ਕਰਨਾ ਨਾ ਕਿਤੇ, ਸੋ ਲੈਂਡਿੰਗ ਜਿਹੜੀ ਹੈ ਟਰਬੋਲੈਂਸ ਨਾਲ ਨਹੀਂ ਹੋਣੀ ਚਾਹੀਦੀ, ਸਮੂਥ ਲੈਂਡਿੰਗ ਹੋਵੇ। ਸੋ ਇਸ ਕਰਕੇ ਆਰਟਿਸਟ ਨੂੰ ਵੀ ਚਾਹੀਦਾ ਕਿ ਅੱਜ ਜੋ ਕਮਾ ਰਿਹਾ ਉਹਨੂੰ ਵਾਈਜ਼ਲੀ ਇਨਵੈਸਟ ਕਰੇ ਕਿ ਕੱਲ੍ਹ ਨੂੰ ਵਧੀਆ ਤਰੀਕੇ ਨਾਲ ਉਹ ਆਪਣੀ ਇੱਕ ਗ੍ਰੇਸਫੁੱਲ ਲਾਈਫ ਜਿਹੜੀ ਲੀਡ ਕਰ ਸਕੇ। ਜੀ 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 ਆਪਣੀ ਜ਼ਿੰਦਗੀ। ਔਰ ਜਿਹੜੀ ਤੁਸੀਂ ਸਾਡੀ ਗੱਲ ਕਰਦੇ, ਅਸੀਂ ਆਰਗੇਨਾਈਜੇਸ਼ਨ ਜਿਹੜੀ ਬਣਾਈ ਹੈ, ਸਾਡੀ ਆਪਣੀ ਪੰਜਾਬੀ ਫਿਲਮ ਆਰਟਿਸਟ ਐਸੋਸੀਏਸ਼ਨ ਜਿਹੜੀ ਬਣੀ ਹੈ, ਉਹਦੇ 'ਚ ਅਸੀਂ ਕਾਫੀ ਕੋਸ਼ਿਸ਼ਾਂ ਕੀਤੀਆਂ। ਪਹਿਲਾਂ ਤਾਂ ਪੰਜਾਬੀ ਸਿਨੇਮੇ ਦੇ ਇਤਿਹਾਸ ਨੂੰ ਸਾਹਮਣੇ ਲੈ ਕੇ ਆਏ ਹਾਂ ਜੀ, ਕੁਛ ਹੋਰ ਵੀ ਅਸੀਂ ਇੱਕ ਦੋ ਇਵੈਂਟ ਵੀ ਕੀਤੇ ਚੰਗੇ, ਫਿਰ ਅਸੀਂ ਕੁਛ ਆਰਟਿਸਟ ਲੋਕਾਂ ਦੀ ਹੈਲਪ ਵੀ ਕੀਤੀ। ਹਾਂਜੀ। ਫਿਰ ਸਭ ਤੋਂ ਵੱਧ ਸਾਨੂੰ ਫਾਇਦਾ ਸਾਡੇ ਆਰਗੇਨਾਈਜੇਸ਼ਨ ਦਾ ਕੀ ਹੋਇਆ, ਜਦੋਂ ਕੋਵਿਡ ਆ ਗਿਆ ਨਾ ਜੀ, ਅਸੀਂ ਬਿਹਾਈਂਡ ਦਾ ਕੈਮਰਾ ਕੰਮ ਕਰਨ ਵਾਲੇ, ਜਿਹੜੀਆਂ 100 ਤਰ੍ਹਾਂ ਦੀਆਂ ਟੀਮਾਂ ਹੁੰਦੀਆਂ, ਜਿਨ੍ਹਾਂ 'ਚ ਜੂਨੀਅਰ ਆਰਟਿਸਟ ਨੇ, ਕੋਈ ਵਿਚਾਰੇ ਲਾਈਟ ਮੈਨ ਨੇ, ਸਪੋਟ ਬੋਆਏ ਨੇ, ਇੱਦਾਂ ਦੇ ਬੜੇ ਲੋਕ ਹੁੰਦੇ ਨੇ ਜਿਹੜੇ ਪਿੱਛੇ ਕੰਮ ਕਰਦੇ ਨੇ, ਉਹ ਰੋਜ਼ ਹੈਂਡ ਟੂ ਮਾਊਥ ਵਾਲੀ ਗੱਲ ਹੁੰਦੀ ਵੀ ਅੱਜ ਦਿਹਾੜੀ ਮਿਲਣੀ ਹੈ ਅਤੇ ਸ਼ਾਮੀ ਰੋਟੀ ਖਾਣੀ ਹੈ ਜਾ ਕੇ। ਫਿਰ ਅਸੀਂ 4-5 ਮਹੀਨੇ ਲਾਏ ਸਾਡੀ ਔਰਗਨਾਈਜੇਸ਼ਨ ਨੇ, ਅਸੀਂ ਕੋਸ਼ਿਸ਼ ਕੀਤੀ ਕਿ ਉਹਨਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾਉਂਦੇ ਰਹੇ ਅਸੀਂ। ਅਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਚਲੋ ਜੇ ਔਰਗਨਾਈਜੇਸ਼ਨ ਬਣੀ ਸੀ ਕਿਸੇ ਕੰਮ ਵੀ ਆਈ, ਔਰ ਆਹ ਜੋ ਤੁਸੀਂ ਗੱਲ ਕਹੀ, ਅਸੀਂ ਇਹ ਵੀ ਫੰਡ ਰੇਜ਼ਿੰਗ ਕਰ ਰਹੇ ਸੀ, ਬੜਾ ਕੁਛ ਅੱਗੇ ਕਰ, ਪਰ ਕੋਵਿਡ ਨੇ ਸਾਡੀਆਂ ਇਹ ਵੀ ਕੋਸ਼ਿਸ਼ਾਂ ਰੋਕ ਦਿੱਤੀਆਂ ਜੀ। ਬਟ ਇੱਕ ਗੱਲ ਮੈਂ ਤੁਹਾਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਜਿੱਦਾਂ ਹੀ ਥੋੜ੍ਹਾ ਕੋਵਿਡ ਦੇ ਇਸ ਪ੍ਰਕੋਪ 'ਚੋਂ ਨਿਕਲਦੇ ਹਾਂ, ਅਸੀਂ ਆਪਣੀ ਔਰਗਨਾਈਜੇਸ਼ਨ ਨੂੰ ਇੰਨਾ ਕੁ ਮਜ਼ਬੂਤ ਕਰ ਲਵਾਂਗੇ ਕਿ ਵਾਕਈ ਕੱਲ੍ਹ ਨੂੰ ਕਿਸੇ ਸਾਡੇ ਸੀਨੀਅਰ ਆਰਟਿਸਟ ਨੂੰ ਜਾਂ ਸਾਡੇ ਕਿਸੇ ਮੈਂ ਕਹਾਂਗਾ ਕਿ ਵੈਟਰਨ ਨੂੰ ਸਾਡੀ ਲੋੜ ਪਵੇ, ਉਹ ਅੱਧੀ ਆਵਾਜ਼ ਮਾਰੇ ਅਤੇ ਅਸੀਂ ਉੱਥੇ ਖੜੇ ਹੋਈਏ, ਤਾਂ ਕਿ ਕੱਲ੍ਹ ਨੂੰ ਕਿਸੇ ਟਾਈਮ 'ਤੇ ਮੈਂ ਵੀ ਆਵਾਜ਼ ਮਾਰਾਂ ਅਤੇ ਮੇਰੀ ਆਵਾਜ਼ 'ਤੇ ਵੀ ਕੋਈ ਆਵੇ ਜੀ। ਸਿਰਫ ਜੇ ਮੈਂ ਅੱਜ ਕਿਸੇ ਦੀ ਸੁਣਾਂਗੇ ਨਹੀਂ ਤਾਂ ਕੱਲ੍ਹ ਮੇਰੀ ਵੀ ਕੋਈ ਨਹੀਂ ਸੁਣੇ। ਬਿਲਕੁਲ ਬਿਲਕੁਲ। ਸੋ ਗਿਵ ਐਂਡ ਟੇਕ ਵਾਲੀ ਗੱਲ। ਬਿਲਕੁਲ ਜੀ ਬਿਲਕੁਲ। ਅੱਛਾ, ਗੱਲ ਆਪਾਂ ਕਰ ਰਹੇ ਹਾਂ ਫਿਲਮਾਂ ਦੀ, ਸਿਨੇਮਾ ਦੀ ਗੱਲ ਚੱਲ ਰਹੀ ਹੈ, ਅੱਜ ਤੁਸੀਂ ਵੈਨਿਟੀ 'ਚ ਬੈਠੇ ਹੋ, ਬਾਹਰ ਗਰਮੀ ਆ, ਅੰਦਰ ਏਸੀ ਲੱਗਿਆ, ਗੁਰਪ੍ਰੀਤ ਜੀ ਉਹ ਵੀ ਟਾਈਮ ਹੁੰਦਾ ਹੋਏਗਾ ਕਿਉਂਕਿ ਆਪਣੀ ਇੰਡਸਟਰੀ ਹੌਲੀ ਹੌਲੀ ਗਰੋ ਕੀਤੀ ਹੈ ਨਾ। ਇੱਕ ਟਾਈਮ ਹੁੰਦਾ ਸੀ ਜਦੋਂ ਸਿਰਫ ਲੀਡ ਐਕਟਰ ਐਕਟਰੈਸਿਸ ਨੂੰ ਤਵੱਜੋ ਦਿੱਤੀ ਜਾਂਦੀ ਸੀ ਕਿ ਉਹਨਾਂ ਦਾ ਖਾਸਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਸੋ ਜਦੋਂ ਆਪਾਂ ਫਿਲਮਾਂ ਕੀਤੀਆਂ, ਕਦੀ ਇੱਦਾਂ ਹੁੰਦਾ ਸੀ ਕਿ ਆਪਾਂ ਬਾਹਰ ਬਹਿ ਕੇ ਆਪਣੇ ਕਿਰਦਾਰ ਬਾਰੇ ਸੋਚਦੇ ਸੀ, ਗੱਲਾਂ ਕਰਦੇ ਸੀ, ਸੋਚਦੇ ਸੀ ਵੈਨਿਟੀ 'ਚ ਅਸੀਂ ਵੀ ਬਹਿਵਾਂਗੇ, ਜਾਂ ਇੱਕ ਟਾਈਮ ਇੱਦਾਂ ਦਾ ਆਏਗਾ ਕਿ ਅਸੀਂ ਇਸ ਚੀਜ਼ ਨੂੰ ਹੋਰ ਪ੍ਰੋਗਰੈਸਿਵ ਬਣਾਵਾਂਗੇ? ਨਹੀਂ, ਫੋਰਚੂਨੇਟਲੀ ਇੱਦਾਂ ਦਾ ਨਹੀਂ ਹੋਇਆ, ਪਰ ਅਸੀਂ ਇਸ ਤੋਂ ਵਰਸਟ ਟਾਈਮ ਵੀ ਦੇਖਿਆ ਜਦੋਂ ਮੈਂ ਦੂਰਦਰਸ਼ਨ ਕੀਤਾ ਨਾ ਜੀ, ਉਦੋਂ ਤਾਂ ਜਿੱਥੇ ਸ਼ੂਟਿੰਗ ਕਰਨ ਚਲੇ ਗਏ, ਜਿਹੜੇ ਪਿੰਡ ਚਲੇ ਗਏ, ਸਾਨੂੰ ਤਾਂ ਵੈਨਿਟੀ ਦਾ ਨਾਂ ਨਹੀਂ ਸੀ ਪਤਾ ਹੁੰਦਾ ਵੀ ਇਹ ਕੀ ਚੀਜ਼ ਹੁੰਦੀ ਹੈ, ਔਰ ਕੋਈ ਗ੍ਰੀਨ ਰੂਮ ਨਹੀਂ ਸੀ ਹੁੰਦੇ ਕੋਈ ਤਿਆਰੀ ਲਈ, ਉਹ ਤਾਂ ਸਾਨੂੰ ਪਿੰਡ ਜਿੱਥੇ ਸ਼ੂਟਿੰਗ ਹੈ, ਜਿਹਦੇ ਘਰ ਸ਼ੂਟਿੰਗ, ਉਹਨਾਂ ਦਾ ਦੇਖਣਾ ਪੈਂਦਾ ਵੀ ਕਿਹੜਾ ਕਮਰਾ। ਹੁਣ ਕਈ ਵਾਰੀ ਅਸੀਂ ਐਸੀ ਸ਼ੂਟਿੰਗ ਕਰਦੇ ਹੁੰਦੇ ਸੀ ਵੀ ਇੱਕ ਥਾਂ 'ਤੇ ਕੈਮਰਾ ਲੱਗਿਆ, ਇਸ ਕਮਰੇ ਦਾ ਹੀ ਸੀਨ ਹੈ, ਦੂਜੇ ਕਮਰੇ 'ਚ ਮੋਨੀਟਰ ਵਗੈਰਾ ਲੱਗੇ ਹੋਏ ਨੇ ਜਿੱਥੋਂ ਡਾਇਰੈਕਟਰ ਬੈਠਾ ਦੇਖ ਰਿਹਾ, ਜਾਂ ਜੋ ਵੀ ਹੋਰ, ਅਤੇ ਜਾਂ ਕਮਰਾ ਹੀ ਇੱਕ ਹੈ ਘਰ ਦੇ ਵਿੱਚ, ਤੂੜੀ ਵਾਲੇ ਕੋਠੇ 'ਚ ਵੀ ਤਿਆਰ ਹੋਏ ਹੋਏ ਹਾਂ।
ਡੰਗਰਾਂ ਵਾਲੇ ਵਾੜੇ 'ਚ ਵੀ ਇੱਧਰ ਮੱਝਾਂ ਗਾਵਾਂ ਬੰਨੀਆਂ ਹੋਈਆਂ ਨੇ, ਉੱਥੇ ਇੱਕ ਪਾਸੇ ਚਾਦਰੇ 'ਚ ਲਾਈ ਜਾਂਦੇ ਆ, ਕੁੜਤੇ ਪਾਈ ਜਾਂਦੇ ਆ, ਉੱਥੇ ਮੇਕਅਪ ਹੋ ਰਿਹਾ ਬੈਠੇ, ਗੋਹੇ 'ਚ ਬੈਠੇ ਮੇਕਅਪ ਹੋ ਰਿਹਾ। ਹੁਣ ਜਿਹੜਾ ਪਿੰਡਾਂ ਦਾ ਕੰਮ ਜੋ ਸੀ, ਜਿੰਨਾ ਦੂਰਦਰਸ਼ਨ ਕੀਤਾ ਜੀ, ਉਦੋਂ ਤਾਂ ਲਗਜ਼ਰੀ ਨਾਂ ਦੀ ਚੀਜ਼ ਦਾ ਪਤਾ ਹੀ ਨਹੀਂ ਸੀ ਹੁੰਦਾ ਕੀ ਹੁੰਦੀ ਹੈ। ਜਦੋਂ ਮੈਂ ਪਹਿਲੀ ਫਿਲਮ ਕੀਤੀ ਉਦੋਂ ਵੀ ਵੈਨਿਟੀ ਵੈਨ ਨਹੀਂ ਸੀ ਪਤਾ ਹੁੰਦੀ ਕੀ ਹੁੰਦੀ ਹੈ, ਬਟ ਮੈਨੂੰ ਉਹ ਟਾਈਮ ਨਹੀਂ ਦੇਖਣਾ ਪਿਆ ਕਿ ਅੰਦਰ ਹੀਰੋ ਹੀਰੋਇਨ ਬੈਠੇ ਨੇ, ਅਸੀਂ ਬਾਹਰ ਬੈਠੇ। ਉਹ ਇਸ ਕਰਕੇ ਕਿ ਮੈਂ ਮੇਰਾ ਡੈਬਿਊ ਸਰਦਾਰ ਮਨਮੋਹਨ ਸਿੰਘ ਹੋਣਾ ਨਾਲ ਹੋਇਆ ਸੀ, ਔਰ ਵੈਨਿਟੀ ਵੀ ਉਹਨਾਂ ਇੰਟਰੋਡਿਊਸ ਕੀਤੀ ਸੀ ਪੰਜਾਬੀ ਇੰਡਸਟਰੀ 'ਚ, ਕਿ ਵੈਨਿਟੀ ਵੀ ਲੱਗਦੀ ਹੈ। ਔਰ ਇਹ ਸਾਡੀ ਮੈਨੂੰ ਯਾਦ ਹੈ ਜੀ, ਪਹਿਲੀ ਜਿਹੜੀ ਫਿਲਮ ਸੀ ਉਹ ਤਾਂ ਉਹਦੇ 'ਚ ਵੈਨਿਟੀ ਨਹੀਂ ਸੀ, ਅਸੀਂ ਪਤਾ ਨਹੀਂ ਕਿੱਥੇ ਤਿਆਰ ਹੁੰਦੇ ਸੀ, ਮੈਨੂੰ ਯਾਦ ਨਹੀਂ। ਜਿਹੜੀ ਦੂਜੀ ਫਿਲਮ ਸੀ ਉਹ ਇੱਕ ਕੋਠੀ ਸ਼ੂਟਿੰਗ ਸੀਗੀ ਅਸਾਂ ਨੂੰ ਮਾਣ ਵਤਨਾਂ ਦਾ, ਉਦੋਂ ਫਿਰ ਵੈਨਿਟੀ ਵਾਲਾ ਕਲਚਰ ਅਜੇ ਆਉਣਾ ਸ਼ੁਰੂ ਹੋਇਆ ਸੀ, ਪਰ ਸਾਡੇ ਲਈ ਨਹੀਂ ਸੀ ਆਈ, ਮਤਲਬ ਪੂਰੀ ਫਿਲਮ ਲਈ। ਉਦੋਂ ਕਮਰਿਆਂ 'ਚ ਸਾਨੂੰ ਕਮਰੇ ਅਲੋਟ ਹੋਏ ਹੁੰਦੇ ਸੀ, ਮੇਰਾ ਆਹ ਕਮਰਾ, ਉਹਦਾ ਜਿੰਮੀ ਸ਼ੇਰਗਿੱਲ ਉੱਪਰ ਹੈ, ਨੀਰੂ ਬਾਜਵਾ ਇੱਧਰ ਹੈ, ਮੈਂ ਇੱਧਰ ਇੱਧਰ। ਉਸ ਤੋਂ ਬਾਅਦ ਸਾਡੀ ਫਿਲਮ ਤੀਸਰੀ ਮੈਂ ਇਹਨਾਂ ਨੇ ਕੀਤੀ ਸੀ ਜੀਆਂ ਨੂੰ ਅਸਲ ਮੈਂ ਯਾਰਾਂ ਨਾਲ, ਹਾਂ ਯਾਰਾਂ ਨਾਲ ਬਹਾਰਾਂ ਜਦੋਂ ਫਿਲਮ ਆਈ ਨਾ ਜੀ, ਮੈਂ ਜਿੰਮੀ ਕਹਿ ਗਿਆ, ਪਹਿਲਾਂ ਸੈਕਿੰਡ ਫਿਲਮ ਸੀ ਅਸਾਂ ਨੂੰ ਮਾਣ ਵਤਨਾਂ, ਹਰਭਜਨ ਮਾਨ ਉਹਨਾਂ ਦੀ, ਹਾਂ। ਜਦੋਂ ਫਿਰ ਪਹਿਲੀ ਫਿਲਮ ਯਾਰਾਂ ਨਾਲ ਬਹਾਰਾਂ ਸੀ ਕੀਤੀ ਨਾ, ਜਿੰਮੀ ਦੀ ਪਹਿਲੀ ਫਿਲਮ ਸੀ ਮਾਂਜੀ ਨਾਲ, ਉਦੋਂ ਵੈਨਿਟੀ ਲੱਗੀ ਪਹਿਲੀ ਵਾਰੀ। ਪਰ ਉਹ ਫਿਰ ਮਾਂਜੀ ਇੰਨਾ ਕੁ ਗ੍ਰੇਸਫੁੱਲ ਹੈਗੇ ਨੇ, ਉਹਨਾਂ ਨੇ ਵੈਨਿਟੀ ਵੀ ਉਹ ਲਵਾਈ ਸੀ ਜਿਹੜੀ ਸਿੰਗਲ ਯੂਨਿਟ ਹੈ, ਸਾਰੇ ਅੰਦਰੋਂ ਖੁੱਲ੍ਹੀ ਹੈ, ਸੋਫੇ ਲੱਗੇ ਨੇ, ਅਤੇ ਉਹਦੇ 'ਚ ਫਿਰ ਜਿੰਨੇ ਪ੍ਰੋਮੀਨੈਂਟ ਆਰਟਿਸਟ ਸੀਗੇ ਉਹ ਸਾਰੇ ਇਕੱਠੇ ਹੀ ਆਪਾਂ ਉਹਦੇ 'ਚ ਬਹਿੰਦੇ ਹੁੰਦੇ ਸੀ ਇੱਕ ਫੈਮਿਲੀ ਵਾਂਗੂ। ਜੀ ਇਹ ਨਹੀਂ ਸੀ ਕਿ ਮੇਰੀ ਵੈਨਿਟੀ ਹੈ ਜਾਂ ਕੰਪਾਰਟਮੈਂਟ ਮੇਰਾ। ਪਰ ਜਿੱਦਾਂ ਜਿੱਦਾਂ ਫਿਰ ਇੰਡਸਟਰੀ ਗਰੋ ਕਰਦੀ ਗਈ, ਰਿਕੁਆਇਰਮੈਂਟਸ ਵੀ ਵੱਧਦੀਆਂ ਗਈਆਂ ਅਤੇ ਚੀਜ਼ਾਂ ਵੀ ਵੱਧਦੀਆਂ ਗਈਆਂ ਜੀ। ਔਰ ਕਈ ਵਾਰ ਨਾ ਫਾਸਲੇ ਵੀ ਵੱਧ ਜਾਂਦੇ ਨੇ, ਜਿੱਦਾਂ ਅਸੀਂ ਇੰਨਾ ਬਿਜ਼ੀ ਰਹਿੰਦੇ ਹਾਂ, ਹੈ ਨਾ, ਅੰਦਰ ਬਾਹਰ ਟਰੈਵਲਿੰਗ ਹੈ, ਸ਼ੂਟਸ ਹੈ, ਘਰਦਿਆਂ ਨੂੰ ਬਹੁਤ ਕੰਪਲੇਂਟ ਰਹਿੰਦੀ ਹੈ ਕਿ ਹੁਣ ਤਾਂ ਵੱਡਾ ਬੰਦਾ ਬਣ ਗਿਆ, ਕਿੱਥੇ ਮਿਲਦਾ, ਵਕਤ ਹੀ ਹੈ ਨਹੀਂ ਉਹਦੇ ਕੋਲ, ਤਾਂ ਹੁਣ ਵੀ ਸ਼ੂਟ 'ਤੇ ਗਿਆ ਹੋਇਆ। ਇਹ ਸ਼ਿਕਾਇਤਾਂ ਨਿੱਕੀਆਂ ਨਿੱਕੀਆਂ ਚੱਲਦੀਆਂ ਨੇ ਗੁਰਪ੍ਰੀਤ ਜੀ, ਜਾਂ ਬੈਲੈਂਸ ਕਰਕੇ ਰੱਖਦੇ? ਨਹੀਂ, ਮੈਂ ਬਹੁਤ ਬੈਲੈਂਸ ਕਰਕੇ ਰੱਖਦਾ ਜੀ, ਮੈਂ ਤਾਂ ਜੇ ਘਰ ਮੰਨ ਲਓ 11 ਵਜੇ ਵੀ ਗਿਆ ਨਾ, ਤਾਂ ਮੇਰੀ ਇਹ ਵੀ ਕੋਸ਼ਿਸ਼ ਹੁੰਦੀ 11 ਵਜੇ ਦੀ ਇੱਕ ਘੰਟਾ ਵੀ ਮੈਂ ਕਿਤੇ ਆਪਣੀ ਫੈਮਿਲੀ ਨਾਲ, ਵਾਈਫ ਨਾਲ ਭਾਵੇਂ, ਜਾਂ ਬੱਚੇ ਵੀ ਨਾਲ ਚੱਲ ਪੈਣ, ਭਾਵੇਂ ਪਾਰਕ ਤੱਕ ਹੀ ਗੇੜਾ ਮਾਰ ਆਈਏ, ਜਾਂ ਗੱਡੀ 'ਚ ਹੀ ਰਾਊਂਡ ਜਿਹਾ ਲਾ ਲਈਏ, ਐਂ ਲੱਗੇ ਕਿ ਅਸੀਂ ਕੋਈ ਟਾਈਮ ਸਪੈਂਡ ਕੀਤਾ। ਸੋ ਟਾਈਮ ਦੀ ਕੁਆਲਿਟੀ ਹੋਣੀ ਚਾਹੀਦੀ ਹੈ, ਨਾ ਕਿ ਕਿੰਨਾ ਲੰਬਾ ਟਾਈਮ ਸਪੈਂਡ ਕੀਤਾ। ਮੈਂ ਆਪਣੇ ਪਰਿਵਾਰ ਨੂੰ ਬਹੁਤ ਤਰਜੀਹ ਦਿੱਤੀ ਯਾਰ, ਇਸ ਕਰਕੇ ਮੈਨੂੰ ਇਸ ਚੀਜ਼ ਦਾ ਕਦੇ ਮਲਾਲ ਨਹੀਂ ਰਹੇਗਾ ਕਿ ਮੈਂ ਟਾਈਮ ਨਹੀਂ ਦਿੱਤਾ। ਕਈ ਵਾਰੀ ਤਾਂ ਇੱਦਾਂ ਹੋਇਆ, ਫਿਰ ਮੈਂ ਫੈਮਿਲੀ ਨਾਲ ਲੈ ਗਿਆ, ਕੋਈ ਸ਼ੋਜ਼ ਲਈ ਗਿਆ ਅਤੇ ਤਾਂ ਵੀ ਨਾਲ ਚਲੇ ਗਏ, ਕਦੇ ਸ਼ੂਟਿੰਗ 'ਤੇ ਗਿਆ ਤਾਂ ਮੈਂ ਉਸ ਢੰਗ ਨਾਲ ਬੁਲਾ ਲਿਆ ਕਿ ਮੇਰੀ ਸ਼ੂਟਿੰਗ ਜਿੱਦਣ ਖਤਮ ਹੋਣੀ ਹੈ ਪਹੁੰਚ ਜਾਣ, ਫਿਰ 5-7-10 ਦਿਨ ਇਹਨਾਂ ਨਾਲ ਘੁੰਮ ਲਵਾਂ ਮੈਂ। ਸੋ ਮੈਂ ਇਸ ਚੀਜ਼ ਨੂੰ ਬੈਲੈਂਸ ਕਰਕੇ ਰੱਖਿਆ ਜੀ ਕਿ ਉਹਨਾਂ ਦਾ ਹੱਕ ਬਣਦਾ ਮੇਰੇ 'ਤੇ ਜੀ, ਜੇ ਮੈਂ ਹੀ ਅਵੇਲੇਬਲ ਨਹੀਂ ਫਿਰ ਮੇਰੀ ਕੰਮਕਾਰ ਮੇਰੀ ਪਾਪੂਲੈਰਿਟੀ ਤੋਂ ਕੀ ਲੈਣਾ ਉਹਨਾਂ ਨੇ। ਕੀ ਬਾਤ ਹੈ, ਲੇਕਿਨ ਮੈਂ ਇੱਥੇ ਜ਼ਰੂਰ ਜਾਣਨਾ ਚਾਹਾਂਗੀ ਤੁਹਾਡੀਆਂ ਗੱਲਾਂ ਰਾਹੀਂ, ਤੁਹਾਡੀ ਜੋ ਤੁਸੀਂ ਗੱਲ ਕਰਦੇ ਹੋ ਇੱਕ ਅੱਛਾ ਹਮੇਸ਼ਾ ਮੈਸੇਜ ਹੀ ਮਿਲਦਾ ਉਸਦੇ ਥਰੂ, ਹੁਣ ਵੀ ਮਿਲਿਆ ਕਿ ਬੈਲੈਂਸਿੰਗ ਬਹੁਤ ਜ਼ਰੂਰੀ ਹੈ ਜੀ ਜੀ, ਪਰਸਨਲ ਅਤੇ ਪ੍ਰੋਫੈਸ਼ਨਲ ਲਾਈਫ। ਹਾਂ, ਅੱਜ ਕੱਲ੍ਹ ਬੱਚੇ ਵੀ ਯੂਨੋ ਭਾਵੇਂ ਨਿੱਕੇ ਨੇ ਭਾਵੇਂ ਨਾਲ ਦੇ ਨੇ, ਜ਼ਿਆਦਾ ਅੱਛੇ ਟੀਚਰਸ ਨੇ, ਤਾਂ ਤੁਹਾਡੀਆਂ ਫਿਲਮਾਂ ਦੇਖ ਕੇ ਕਦੀ ਫੀਡਬੈਕ ਦਿੰਦੇ ਆ ਗੁਰਪ੍ਰੀਤ ਜੀ, ਆਹ ਪਾਪਾ ਚੰਗੀ ਸੀ? ਬਹੁਤ ਵਾਰੀ, ਇਹ ਬਹੁਤ ਵਾਰੀ ਹੁੰਦਾ ਜੀ, ਕਿਉਂ ਬੱਚਿਆਂ ਨੂੰ ਕਈ ਵਾਰ ਤਾਂ ਫਿਰ ਚੀਜ਼ ਦੇਖ ਕੇ, ਕਈ ਵਾਰ ਨਿੱਕੇ ਨਿੱਕੇ ਚੀਜ਼ਾਂ ਤੋਂ ਵੀ ਬਹੁਤ ਖੁਸ਼ ਹੋਣਗੇ, ਸਪੈਸ਼ਲੀ ਬੇਟਾ ਮੇਰਾ। ਔਰ ਕਈ ਵਾਰੀ ਬੇਟੀ ਵੀ ਜਦੋਂ ਕੋਈ ਗੱਲ ਚੱਲਦੀ ਹੈ ਨਾ, ਮੈਂ ਦਿਖਾ ਰਿਹਾ ਹੁੰਦਾ ਜਾਂ ਦੇਖ ਰਹੇ ਹੁੰਦੇ ਕੁਝ, ਅਤੇ ਉਹ ਦੇਖੀ ਜਾਈ ਪੀਜੇ, ਅੱਛਾ ਪੀਜੇ, ਮੈਨੂੰ ਪੂਰ ਜੋਗਾ, ਤੁਸੀਂ ਕੀ ਕੀਤਾ ਬਾਬਾ, ਇੱਦਾਂ ਨਹੀਂ ਉਹਨਾਂ ਨੂੰ, ਅਤੇ ਕਈ ਵਾਰੀ ਐਪਰੀਸ਼ੀਏਟ ਵੀ ਬਹੁਤ ਕਰਦੇ ਨੇ, ਬਟ ਮੈਨੂੰ ਲੱਗਦਾ ਕਿ ਜਿਹੜੀ ਤੁਹਾਡੀ ਫੈਮਿਲੀ ਹੁੰਦੀ ਹੈ ਨਾ, ਉਹ ਤੁਹਾਨੂੰ ਸਹੀ ਅਨਾਲਿਸਿਸ ਕਰਦੇ, ਨਾ ਤੁਹਾਡੀ ਉਹਨਾਂ ਝੂਠੀ ਤਾਰੀਫ ਕਰਕੇ ਕੁਛ ਲੈਣਾ ਹੁੰਦਾ, ਅਤੇ ਨਾ ਹੀ ਉਹਨਾਂ ਨੇ ਤੁਹਾਨੂੰ ਪ੍ਰੇਜ਼ ਕਰਕੇ ਕੁਛ, ਅਤੇ ਨਾ ਤੁਹਾਨੂੰ ਨਿੰਦ ਕੇ ਕੁਛ ਲੈਣਾ ਹੁੰਦਾ। ਮੇਰੀ ਸਾਰੀ ਫੈਮਿਲੀ, ਮੇਰੇ ਮਦਰ, ਮੈਂ ਜਦੋਂ ਆਡੀਓ ਕੈਸੇਟ ਆਉਂਦੇ ਹੁੰਦੇ ਸੀ ਮੇਰੇ, ਮੈਂ ਜਦੋਂ ਕੋਈ ਸਕ੍ਰਿਪਟ ਲਿਖਦਾ ਹੁੰਦਾ ਸੀ ਆਪਣੀ ਮਾਂ ਨੂੰ ਸੁਣਾਉਂਦਾ ਹੁੰਦਾ ਸੀ, ਮੇਰੀ ਮੰਮੀ ਨਾ ਪੜ੍ਹੇ ਲਿਖੇ ਨਹੀਂ, ਪਰ ਉਹ ਗੁੜੇ ਹੋਏ ਲੋਕ ਹੁੰਦੇ ਨੇ, ਸਿਆਣੇ ਹੁੰਦੇ ਨੇ, ਉਹ ਦੱਸ ਦਿੰਦੇ ਸੀ ਕਿਹੜੀ ਗੱਲ ਠੀਕ ਹੈ ਕਿਹੜੀ ਗਲਤ ਹੈ। ਇੱਕ ਮੇਰਾ ਕੰਟਰੋਲ ਬੜਾ ਰਹਿੰਦਾ ਸੀ ਕੰਟੈਂਟ 'ਤੇ, ਫਿਰ ਜਿਹੜੀ ਚੀਜ਼ ਮਾਂ ਨਾਲ ਸ਼ੇਅਰ ਕਰ ਸਕਦਾ ਮਤਲਬ ਸਭ ਨਾਲ ਕਰ ਸਕਦਾ, ਮਤਲਬ ਇਹ ਬਹੁਤ ਅੱਛਾ ਲੌਜੀਕ ਹੈ, ਹੈ ਨਾ, ਮਾਂ ਦੇ ਨਾਲ ਜੇ ਆਪਾਂ ਸ਼ੇਅਰ ਕਰਕੇ ਕੋਈ ਚੀਜ਼ ਆਪਣੀ ਅਪਰੂਵ ਹੋ ਰਹੀ ਹੈ, ਦੈਟ ਮੀਨਸ ਉਹ ਸਾਰੇ। ਇੱਕ ਵੀ ਗੱਲ ਮੈਂ ਸੁਣਾਉਣ ਲੱਗਾ ਅਗਰ ਰੋਕ ਲਵਾਂਗਾ, ਨਹੀਂ ਹੈ ਮੰਮੀ ਨੂੰ ਨਹੀਂ ਸੁਣਾਉਣਾ ਅੱਛਾ ਨਹੀਂ, ਤਾਂ ਇਹਦਾ ਮਤਲਬ ਫਿਰ ਉਹ ਮਤਲਬ ਮੈਂ ਕੰਟੈਂਟ ਰੋਂਗ ਚੀਜ਼ ਹੈ, ਫਿਰ ਮੈਨੂੰ ਕੱਢਣਾ ਪਏਗਾ। ਇੱਦਾਂ ਹੀ ਮੇਰੇ ਵੱਡੇ ਬ੍ਰਦਰ ਹੈ, ਉਹ ਕਈ ਵਾਰੀ ਕਿਸੇ ਚੀਜ਼ ਦੀ ਲੋਕ ਬਹੁਤ ਤਾਰੀਫ ਵੀ ਕਰਦੇ ਨੇ, ਪਰ ਉਹਨਾਂ ਦਾ ਜਦੋਂ ਫੋਨ ਆਉਂਦਾ ਫਿਰ ਦੱਸਦੇ ਨੇ, ਕਹਿੰਦੇ ਵੀ ਗੁਰਪ੍ਰੀਤ ਇੱਦਾਂ ਹੋ ਸਕਦਾ ਸੀ, ਤੂੰ ਇੱਦਾਂ ਕਰ ਲਿਆ, ਇੱਦਾਂ ਨੇ ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖੀ, ਆਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ। ਸੋ ਜੇ ਤੁਹਾਡੀ ਫੈਮਿਲੀ ਇੰਨੀ ਸਪੋਰਟਿਵ ਹੈ, ਤੁਹਾਡੀ ਅਸਲੀ ਕ੍ਰਿਟਿਕ ਹੈ ਤੁਹਾਡੀ ਫੈਮਿਲੀ, ਤਾਂ ਮੇਰੇ ਖਿਆਲ ਨਾਲ ਯੂ ਆਰ ਬਲੈਸਡ। ਕਿਆ ਬਾਤ ਹੈ, ਐਂਡ ਵੀ ਆਰ ਆਲਸੋ ਬਲੈਸਡ ਜੋ ਸਾਨੂੰ ਤੁਹਾਡੇ ਵੱਲੋਂ ਹਮੇਸ਼ਾ ਅੱਛਾ ਕੰਟੈਂਟ ਮਿਲਦਾ। ਇਹ ਤਾਂ ਹੋ ਗਈ ਪਰਿਵਾਰ, ਹੁਣ ਆਪਾਂ ਗੱਲ
ਕੰਟੈਂਟ ਡਿਲੀਵਰੀ 'ਚ ਮਤਲਬ ਸਪੈਸ਼ਲੀ ਸਟੇਜ 'ਤੇ ਜਿਹੜੀ ਉਹਨਾਂ ਦੀ ਫ੍ਰੀਕੁਐਂਸੀ ਹੈ ਨਾ ਮਤਲਬ ਹਿਊਮਰ ਨੂੰ ਪੇਸ਼ ਕਰਨ ਦੀ ਜਾਂ ਜਿਹੜਾ ਉਹਨਾਂ ਦੀ ਐਨਰਜੀ ਲੈਵਲ ਹੈ ਮੈਂ ਉਹਨੂੰ ਬਹੁਤ ਐਪਰੀਸ਼ੀਏਟ ਕਰਦਾ। ਬੀਨੂ ਢਿੱਲੋਂ ਜੀ, ਬੀਨੂ ਦੀਆਂ ਮਸਤੀਆਂ ਜਿਹੜੀਆਂ ਨੇ ਉਹ ਜਿਹੜੀਆਂ ਡਾਇਲੋਗ ਦੇ ਵਿੱਚ ਆਪਣੀ ਇਨਪੁੱਟ ਦਿੰਦਾ ਨਾ ਵੰਡਰਫੁਲ। ਉਪਾਸਨਾ ਸਿੰਘ ਜੀ, ਇਹਨਾਂ ਦੀ ਟਾਈਮਿੰਗ ਔਰ ਮਤਲਬ ਲੇਡੀਜ਼ ਵਿੱਚ ਜਿਹੜੀ ਟਾਈਮਿੰਗ ਹਮੇਸ਼ਾ ਮੈਂ ਮਿਸਿੰਗ ਫੀਲ ਕਰਦਾ ਉਹ ਇਹਨਾਂ 'ਚ 200% ਹੈ ਉਪਾਸਨਾ ਜੀ ਵਿੱਚ। ਕੀ ਬਾਤ ਹੈ। ਗਿੱਪੀ ਗਰੇਵਾਲ, ਡੈਡੀਕੇਟਿਡ ਐਨਰਜੈਟਿਕ ਔਰ ਵੈਰੀ ਵੈਲ ਬੈਲੈਂਸਡ ਆਰਟਿਸਟ। ਨੀਰੂ ਬਾਜਵਾ, ਪੰਜਾਬੀ ਸਿਨੇਮੇ ਦੀ ਪਹਿਲੀ ਅੱਜ ਦੇ ਮਾਡਰਨ ਪੰਜਾਬੀ ਸਿਨੇਮੇ ਦੀ ਪਹਿਚਾਨ। ਜਿਮੀ ਸ਼ੇਰਗਿੱਲ, ਬਲੈਸਿੰਗ ਟੂ ਪੰਜਾਬੀ ਸਿਨੇਮਾ। ਕੇ ਅਰਦਾਸ, ਮੇਰੀ ਆਤਮਾ ਦਾ ਦੂਸਰਾ ਰੂਪ। ਔਰ ਤੁਸੀਂ ਬੜਿਆਂ ਦੀ ਆਤਮਾ ਨੂੰ ਛੂਹਿਆ ਉਸ ਆਪਣੇ ਕਿਰਦਾਰ ਦੇ ਨਾਲ। ਮੈਂ ਸੀਰੀਅਸਲੀ ਜਾਣਨਾ ਚਾਹਾਂਗੀ, ਅਸੀਂ ਹੁਣ ਤੱਕ ਵੀ ਦੇਖਦੇ ਤਾਂ ਅੱਖਾਂ ਭਰਦੀਆਂ ਨੇ, ਤੁਸੀਂ ਕਿੰਨਾ ਕੁ ਉਸ ਕਿਰਦਾਰ ਦੇ ਵਿੱਚ ਕਿੰਨੀ ਕੁ ਦੇਰ ਤੱਕ ਰਹੇ ਹੋ? ਮੈਂ ਐਕਚੁਅਲੀ, ਤੁਸੀਂ ਬੜੀ ਵਧੀਆ ਗੱਲ ਪੁੱਛੀ ਹੈ, ਮੈਨੂੰ ਉਹਦੇ 'ਚੋਂ ਬਾਹਰ ਨਿਕਲਣਾ ਔਖਾ ਹੋ ਗਿਆ ਸੀ ਗੁਰਮੁਖ ਸਿੰਘ 'ਚੋਂ। ਮੈਂ ਮੰਨ ਕੇ ਚੱਲੋ ਕਿ 2 ਮਹੀਨੇ ਤਾਂ ਮੈਂ ਆਪਣੇ ਆਪ 'ਚ ਨਹੀਂ ਸੀ, ਮੈਨੂੰ ਇੰਨਾ ਉਹਦਾ ਹੈਂਗਓਵਰ ਸੀ ਗੁਰਮੁਖ ਸਿੰਘ ਦਾ, ਮਤਲਬ ਕਿ ਮੈਨੂੰ ਇਸ ਚੀਜ਼ ਦਾ ਡਿਪਰੈਸ਼ਨ ਹੋ ਰਿਹਾ ਸੀ ਕਿ ਮੈਂ ਗੁਰਮੁਖ ਸਿੰਘ ਨਹੀਂ ਹਾਂ ਹੁਣ, ਸ਼ੂਟਿੰਗ ਖਤਮ ਹੋ ਗਈ। ਮੈਂ ਉਸ ਔਰਾ 'ਚੋਂ, ਉਸ ਫੀਲ 'ਚੋਂ ਬਾਹਰ ਨਹੀਂ ਸੀ ਆਉਣਾ ਚਾਹੁੰਦਾ। ਪਰ ਜਦੋਂ ਤੁਸੀਂ ਕਿੱਥੇ ਗੁਰਮੁਖ ਸਿੰਘ ਹੋਵੋ, ਅਗਲੇ ਦਿਨ ਤੁਸੀਂ ਕਿਸੇ ਸੈੱਟ 'ਤੇ ਜਾਓ ਤਾਂ ਤੁਹਾਨੂੰ ਪਤਾ ਲੱਗੇ ਵੀ ਤੁਹਾਡਾ ਉੱਥੇ ਨਾ ਇੱਕ ਰੋਲ ਹੈ ਕੰਪਾਊਡਰ ਦਾ। ਮੰਨ ਲਓ ਤੁਸੀਂ ਕਹੋ ਵੀ ਮੇਰਾ ਬੱਸ ਡਰਾਈਵਰ ਦਾ ਰੋਲ ਹੈ, ਉਹਦੇ 'ਚੋਂ ਨਿਕਲ ਕੇ ਉਸ ਕਰੈਕਟਰ 'ਚ ਵੜਨਾ, ਮੇਰੇ ਲਈ ਹਰ ਕਰੈਕਟਰ ਇੰਪੋਰਟੈਂਟ ਹੈ, ਪਰ ਉਹ ਗੁਰਮੁਖ ਸਿੰਘ ਨੂੰ ਛੱਡ ਕੇ ਇੰਨਾ ਡਰਾਸਟਿਕ ਚੇਂਜ ਆਵੇ ਕਿ ਮੈਂ ਬੱਸ ਡਰਾਈਵਰ ਬਣਨਾ, ਤਾਂ ਮੇਰੇ ਲਈ ਬੜਾ ਔਖਾ ਸੀ। ਬਿਲਕੁਲ, ਪਰ ਕੀਤਾ। ਬਟ ਮੈਂ ਗੁਰਮੁਖ ਸਿੰਘ ਬਾਕੀ ਅੱਜ ਵੀ ਮੇਰੇ ਨਾਲ ਹੀ ਹੈ ਜੀ। ਤੁਹਾਡੇ ਨਾਲ ਹੀ ਨਹੀਂ, ਉਹ ਮੇਰੇ ਨਾਲ ਵੀ ਹੈ। ਤੁਸੀਂ ਦੇਖੋ ਕਿ ਆਪਾਂ ਗੱਲਬਾਤ ਚੱਲ ਰਹੀ ਹੈ ਔਰ ਮੈਂ ਕੁਝ ਪੁੱਛ ਰਹੀ ਹਾਂ, ਲੇਕਿਨ ਮੇਰੇ ਦਿਮਾਗ ਦੇ ਵਿੱਚ ਇੱਕਦਮ ਅਰਦਾਸ ਦਾ ਔਰ ਬਹੁਤ ਅੱਛਾ ਕੰਟੈਂਟ ਸੀ, ਅੱਛਾ ਕਿਰਦਾਰ ਸੀ, ਅਸੀਂ ਹਮੇਸ਼ਾ ਯਾਦ ਰੱਖਾਂਗੇ ਇੱਦਾਂ ਦੇ ਹੋਰ ਕੰਟੈਂਟ, ਅਸੀਂ ਵੇਖਾਂਗੇ ਤੁਸੀਂ ਲੈ ਕੇ ਆ ਰਹੇ ਹੋ। ਬਿਲਕੁਲ ਜੀ, ਅਸੀਂ ਕੋਸ਼ਿਸ਼ ਕੀਤੀ ਸੀ ਕਿ ਅਰਦਾਸ ਕਰਾਂ ਜਿਹੜੀ ਫਿਲਮ ਸੀ ਉਹ ਵੀ ਉਸ ਫੀਲ ਦੀ ਬਣਾਈ ਜਾਵੇ, ਉਹ ਵੀ ਲੋਕਾਂ ਨੇ ਬਹੁਤ ਲਾਈਕ ਕੀਤੀ, ਉਹਦਾ ਕੰਟੈਂਟ ਬੜਾ ਅੱਛਾ ਸੀ। ਫਿਰ ਸਨ ਆਫ ਮਨਜੀਤ ਸਿੰਘ ਮੇਰੀ ਬਹੁਤ ਫੇਵਰੇਟ ਮੂਵੀ ਹੈ ਜੀ, ਉਹ ਵੀ ਮੈਂ ਚਾਹੁੰਦਾ ਉੱਦਾਂ ਦਾ ਕੰਟੈਂਟ ਡਿਲੀਵਰ ਹੁੰਦਾ ਰਹੇ। ਹੁਣੇ ਗਿੱਪੀ ਨੇ ਇੱਕ ਫਿਲਮ ਅਨਾਊਂਸ ਕੀਤੀ ਹੈ, ਸਮੀਪ ਕੰਗ ਹੋਣਾ ਦੀ ਕ੍ਰੀਏਸ਼ਨ ਹੋਏਗੀ, ਉਹ ਫਿਲਮ ਹੈ ਜੀ ਵਿਡੋ ਕਾਲਨੀ। ਕੀ ਕੀ ਹੈ ਵਿਡੋ? ਵਿਡੋ ਕਾਲਨੀ, ਓਕੇ। ਇਹ ਦਿੱਲੀ ਦੇ ਵਿੱਚ ਇੱਕ ਜਗ੍ਹਾ ਹੈ ਜੀ, 84 ਦੇ ਜਿਹੜੇ ਜੈਨੋਸਾਈਡ ਜਿਹੜਾ ਹੋਇਆ ਸੀ ਉਹ ਵਿਡੋਜ਼ ਨੂੰ ਇੱਕ ਜਗ੍ਹਾ 'ਤੇ ਜਿੱਥੇ ਜਗ੍ਹਾ ਅਲਾਟ ਹੋਈ ਸੀ ਜਾਂ ਇੱਕ ਥਾਂ 'ਤੇ ਸਾਰੀਆਂ ਰਹਿੰਦੀਆਂ ਨੇ, ਉਹਦੇ 'ਤੇ ਬੜਾ ਵੈਰੀ ਕਲੋਜ਼ ਟੂ ਮਾਈ ਹਾਰਟ ਸਬਜੈਕਟ। ਸੋ ਹੁਣ ਕੋਵਿਡ ਨੇ ਥੋੜ੍ਹਾ ਪਿੱਛੇ ਪਾ ਦਿੱਤਾ, ਜਿੱਦਾਂ ਅਸੀਂ ਅਨਾਊਂਸ ਕਰਤਾ ਸੀ ਮੇ ਬੀ ਕਿ ਉਹਦੀ ਸ਼ੂਟਿੰਗ ਸਟਾਰਟ ਹੋ ਗਈ ਹੁੰਦੀ ਹੁਣ ਤੱਕ, ਬਟ ਵੇਟ ਕਰਾਂਗੇ, ਮੇਰਾ ਦਿਲ ਹੈ ਕਿ ਮੈਂ ਫਿਲਮ ਜ਼ਰੂਰ ਕਰਾਂ। ਰਾਈਟ, ਸੋ ਬੜਾ ਅੱਛਾ ਲੱਗਿਆ ਕਿ ਤੁਸੀਂ ਗੱਲ ਕੀਤੀ ਹੈ ਕਿ ਗਿੱਪੀ ਉਹਨਾਂ ਦੀ ਫਿਲਮ ਹੈ। ਇੱਕ ਟਾਈਮ ਤੇ ਉਹ ਵੀ ਸੀ ਜਦੋਂ ਗੱਲ ਹੋਈ ਸੀ ਕਿ ਡਾਇਰੈਕਸ਼ਨ ਦੀ ਉਹਨਾਂ ਦੀ, ਤੇ ਤੁਹਾਡੇ ਹੱਥ ਚੋਂ ਕੁਝ ਖਾਂਦੇ ਡਿੱਗ ਗਿਆ ਸੀ, ਬਟ ਅੱਜ ਉਹ ਕੰਫੀਡੈਂਸ ਲੈਵਲ ਬਿਲਟ ਹੋ ਚੁੱਕਿਆ। ਬਿਲਕੁਲ ਹੋ ਗਿਆ ਜੀ, ਹਾਂਜੀ। ਸੋ ਮੈਨੂੰ ਸੁਣ ਕੇ ਪਰਸਨਲੀ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਗਿੱਪੀ ਸਾਡੀ ਇੰਡਸਟਰੀ ਦੇ ਇੱਕ ਅਜਿਹੇ ਆਰਟਿਸਟ ਨੇ ਜੋ ਹਮੇਸ਼ਾ ਕੁਝ ਐਕਸਪੈਰੀਮੈਂਟਲ ਕਰਦੇ ਨੇ ਔਰ ਆਡੀਅੰਸ ਦੇ ਲਈ ਕੁਝ ਨਵਾਂ ਲੈ ਕੇ ਆਉਂਦੇ ਨੇ। ਜਿੱਦਾਂ ਕਿ ਇਹਨਾਂ ਨੇ ਜ਼ਿਕਰ ਕੀਤਾ ਜਿਸ ਫਿਲਮ ਦੇ ਕੰਸੈਪਟ ਬਾਰੇ, ਆਈ ਐਮ ਸ਼ੋਰ ਬਹੁਤ ਹੈਲਦੀ ਔਰ ਬਹੁਤ ਰਿਚ ਔਰ ਬਹੁਤ ਹੀ ਸੰਜੀਦਾ ਕਿਰਦਾਰ ਇਹ ਹੋਏਗਾ। ਅੱਛਾ ਲੱਗੇਗਾ ਜਦੋਂ ਪੰਜਾਬੀ ਇੰਡਸਟਰੀ ਦੇ ਵਿੱਚ ਅਜਿਹਾ ਕੰਟੈਂਟ ਸਾਨੂੰ ਵੇਖਣ ਨੂੰ ਮਿਲੇਗਾ, ਕੁਛ ਵੱਖਰਾ, ਕੁਛ ਹਟ ਕੇ, ਔਰ ਇਹਨਾਂ ਤੋਂ ਐਕਸਪੈਕਟਡ ਹੈ। ਇੱਕ ਵਾਰ ਫਿਰ ਤੋਂ ਬੈਸਟ ਵਿਸ਼ਸ ਫਿਲਮ ਦੇ ਲਈ। ਬਹੁਤ ਸ਼ੁਕਰੀਆ ਜੀ, ਥੈਂਕ ਯੂ ਸੋ ਮਚ। ਜਿਹੜੀ ਇਨੀਸ਼ੀਏਟਿਵ ਤੁਸੀਂ ਚੱਕ ਰਹੇ ਹੋ ਨਿਭਾ ਰਹੇ ਹੋ, ਐਂਡ ਆਲ ਦਾ ਵੈਰੀ ਬੈਸਟ। ਥੈਂਕ ਯੂ ਜੀ, ਮੇਰੀ ਰਿਕੁਐਸਟ ਹੈ ਕਿ ਬਾਈ ਜੀ ਕੁੱਟਣਗੇ, ਬੜੇ ਨਾ ਦਿਲ ਤੋਂ ਉਪਾਸਨਾ ਜੀ ਫਿਲਮ ਬਣਾ ਰਹੇ ਨੇ। ਇੱਕ ਆਰਟਿਸਟ ਬੰਦਾ ਜਦੋਂ ਆਪਣੀ ਪੂੰਜੀ ਇਨਵੈਸਟ ਕਰਦਾ ਬੜਾ ਔਖਾ ਹੁੰਦਾ ਉਹਦੇ ਲਈ, ਕਿਤੇ ਸਮੀਪ ਕੰਗ ਹੋਣੀ ਵੀ ਬੜੀ ਮਿਹਨਤ ਕਰ ਰਹੇ ਨੇ, ਅਸੀਂ ਵੀ ਕਰ ਰਹੇ ਹਾਂ, ਦੇਵ ਬਹੁਤ ਅੱਛਾ ਐਕਟਰ ਹੈ ਦੇਵ ਖੜੋਤ। ਤਾਂ ਮੈਂ ਬੇਨਤੀ ਕਰਾਂਗਾ ਜੀ ਕਿ ਸਾਰੇ ਇਸ ਫਿਲਮ ਨੂੰ ਜ਼ਰੂਰ ਦੇਖਣ ਜਾਇਓ ਜਦੋਂ ਸਿਨੇਮੇ 'ਚ ਲੱਗਦੀ ਹੈ, ਕਿਉਂਕਿ ਇਹੋ ਜਿਹੇ ਟਫ ਟਾਈਮ ਦੇ ਵਿੱਚ ਪੈਸਾ ਇਨਵੈਸਟ ਕਰਨਾ ਔਰ ਚੰਗੀ ਕੋਸ਼ਿਸ਼ ਕਰਨੀ ਦੋਵੇਂ ਚੀਜ਼ਾਂ ਚੈਲੇਂਜ ਨੇ, ਅਸੀਂ ਉਹ ਚੈਲੇਂਜ ਜਿਹੜੇ ਨਿਭਾ ਰਹੇ ਹਾਂ, ਅਤੇ ਫਿਲਮ ਨੂੰ ਪਿਆਰ ਜ਼ਰੂਰ ਦਿਓ। ਬਾਈ ਜੀ ਕੁੱਟਣਗੇ, ਆਪਾਂ ਸਾਰੇ ਰਲ ਕੇ ਦੇਖਾਂਗੇ। ਬਿਲਕੁਲ, ਕਿੰਨੂ ਕੁੱਟ ਪੈਂਦੀ ਹੈ ਤੇ ਕੌਣ ਕੁੱਟਦਾ ਹੈ? ਦੇਵ ਕਰੋੜ ਜੀ ਦੀ ਫਿਲਮ ਹੈ, ਐਕਸ਼ਨ ਉਹਨਾਂ ਦਾ ਐਕਸ਼ਨ ਹੀਰੋ ਦੇ ਬਤੌਰ ਉਹਨਾਂ ਦੀ ਇੱਕ ਪਰਸਨੈਲਿਟੀ ਬਣ ਚੁੱਕੀ ਹੈ, ਪਰ ਹੁਣ ਉਹ ਕਾਮੇਡੀ ਵੀ ਕਰਨ ਜਾ ਰਹੇ ਨੇ। ਵੈਸੇ ਕਾਮੇਡੀ ਉਹਨਾਂ ਨੇ ਸ਼ੁਰੂ 'ਚ ਵੀ ਕੀਤੀ ਹੈ ਜੁਗਨੂੰ ਹਾਜ਼ਰ, ਯਾਦ ਹੈ ਨਾ ਤੁਹਾਨੂੰ? ਸੋ ਹੁਣ ਦੇਖਾਂਗੇ ਕਿ ਇਹ ਮਿਕਸ ਕੋਂਬੋ ਸਾਨੂੰ ਕਿਹੋ ਜਿਹਾ ਲੱਗਦਾ ਹੈ। ਉਪਾਸਨਾ ਜੀ ਐਂਡ ਗੁਰਪ੍ਰੀਤ ਜੀ ਦੀ ਜੋੜੀ ਹਮੇਸ਼ਾ ਸਿਲਵਰ ਸਕਰੀਨ 'ਤੇ ਛੋਟੇ ਪਰਦੇ 'ਤੇ ਆਲਵੇਜ਼ ਹਿੱਟ ਕਰ ਚੁੱਕੀ ਹੈ, ਔਰ ਹੁਣ ਇਹ ਸਾਰੇ ਮਿਲ ਕੇ ਬਾਈ ਜੀ ਨੂੰ ਕਿੱਦਾਂ ਕੁੱਟਦੇ ਨੇ, ਕੌਣ ਕੁੱਟਦਾ, ਕਨਫਿਊਜ਼ਨ ਹੈ। ਕਨਫਿਊਜ਼ਨ ਦਾ ਦੂਸਰਾ ਨਾਮ ਸਮੀਪ ਕੰਗ ਜੀ, ਸਪੈਸ਼ਲਿਟੀ ਉਹਨਾਂ ਦੀ, ਐਕਸਪਰਟ ਨੇ ਉਹ ਕਨਫਿਊਜ਼ਨ ਐਂਡ ਕਾਮੇਡੀ ਵਾਲੀ ਫਿਲਮਾਂ ਦੇ ਜੋਨਰ ਦੇ। ਵੈਲ, ਇਸ ਫਿਲਮ ਦੇ ਵਿੱਚ ਕੀ ਨਵਾਂ ਹੋਏਗਾ,
ਜ਼ਰੂਰ ਵੇਖਾਂਗੇ, ਪਰ ਉਦੋਂ ਤੱਕ ਦੇ ਲਈ ਪਲੀਜ਼ ਆਪਣਾ ਅਤੇ ਆਪਣਿਆਂ ਦਾ ਖਿਆਲ ਰੱਖੋ, ਪੰਜਾਬੀ ਸਿਨੇਮਾ ਪੰਜਾਬੀ ਆਰਟਿਸਟ ਨੂੰ ਸਪੋਰਟ ਕਰੋ, ਕਿਉਂਕਿ ਤੁਹਾਡੀ ਸਪੋਰਟ ਅਤੇ ਤੁਹਾਡਾ ਪਿਆਰ ਹਮੇਸ਼ਾ ਅੱਗੇ ਲੈ ਕੇ ਗਿਆ ਔਰ ਅੱਗੇ ਵੀ ਲੈ ਕੇ ਜਾਏਗਾ। ਸੋ ਫਿਲਹਾਲ ਦੇ ਲਈ ਦੇਖਦੇ ਰਹੋ ਸਿਨੇ ਪੰਜਾਬੀ ਅਤੇ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।